ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਅੱਜ ਸਾਡੇ ਸ਼ੋਅ ਵਿੱਚ ਫਿਰ ਤੋਂ ਸਵਾਗਤ ਹੈ। ਅੱਜ ਤੁਹਾਡੇ ਨਾਲ ਇੱਕ ਐਸੇ ਸ਼ਖਸ ਨੂੰ ਇੰਟਰੋਡਿਊਸ ਕਰਾਉਣ ਲੱਗੇ ਹਾਂ ਜਿਨ੍ਹਾਂ ਨੇ ਕਈ ਸਾਲਾਂ ਤੋਂ ਸੈਕਸ਼ੂਅਲ ਗਰੂਮਿੰਗ ਵਰਗੇ ਸੋਸ਼ਲ ਇਸ਼ੂ 'ਤੇ ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਈ ਸਾਹਿਬ ਜੀ UK ਵਿੱਚ ਸਿਚੁਏਟਡ ਨੇ, ਪਰ ਸਾਡੀ ਖੁਸ਼ਨਸੀਬੀ ਹੈ ਕਿ ਇਹਨਾਂ ਨੇ ਕੈਨੇਡਾ ਵਿਜ਼ਿਟ ਕੀਤਾ ਅਤੇ ਸਾਨੂੰ ਸਮਾਂ ਵੀ ਦਿੱਤਾ। ਆਓ ਅਸੀਂ ਸਾਰੇ ਮਿਲ ਕੇ ਇਸ ਸੋਸ਼ਲ ਇਸ਼ੂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਮੋਹਨ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੋਡਕਾਸਟ ਵਿੱਚ ਸਿਮਰਨਜੀਤ ਵਿੱਚ। ਥੈਂਕ ਯੂ। ਕਿਵੇਂ ਲੱਗ ਰਿਹਾ ਕੈਨੇਡਾ ਵਿੱਚ ਆ ਕੇ? ਵੈਰੀ ਕੋਲਡ। ਸਾਰੇ ਇਹੀ ਕਹਿੰਦੇ, ਅਸੀਂ ਅੱਜ ਤੱਕ ਨਹੀਂ ਸਮਝ ਪਾ ਰਹੇ ਕਿਉਂ ਇੰਨੀ ਠੰਡ ਹੁੰਦੀ ਇੱਥੇ। ਜਿੰਨੀ ਹਵਾ ਜਦੋਂ ਲੱਗਦੀ ਹੈ ਨਾ ਤੁਹਾਨੂੰ ਉਦੋਂ ਪਤਾ ਲੱਗਦਾ ਕਿ ਇਟਸ ਕ੍ਰੇਜ਼ੀ। ਹਾਂਜੀ, ਔਰ ਅੱਜ ਤੁਹਾਨੂੰ ਵਧਾਈ ਵੀ ਬਹੁਤ ਬਹੁਤ, ਤੁਸੀਂ ਪਾਤਰ ਹੋ। ਅਸੀਂ ਸਾਰੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਅੱਜ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ। ਅਤੇ ਸਾਰੇ ਜਿੰਨੇ ਵੀ ਆਪਣੇ ਇਸ ਵੇਲੇ ਦੇਖ ਰਹੇ ਹੋਗੇ, ਹਾਂਜੀ, ਉਹਨਾਂ ਨੂੰ ਵੀ ਗੁਰੂ ਮਹਾਰਾਜ ਦੀ ਲੱਖ ਲੱਖ ਵਧਾਈ ਹੋਵੇ। ਧੰਨਵਾਦ ਜੀ। ਔਰ ਤੁਸੀਂ ਕਿੰਨੀ ਕੁ ਵਾਰੀ ਕੈਨੇਡਾ ਆ ਚੁੱਕੇ ਹੋ? ਕੈਨੇਡਾ ਆਪਾਂ 2008 ਦੇ ਵਿੱਚ ਪਹਿਲੀ ਵਾਰੀ ਆਏ ਸੀ। ਅੱਛਾ। ਅਤੇ ਉਦੋਂ ਆਪਾਂ ਗੁਰਦੁਆਰਿਆਂ ਦਾ ਪ੍ਰਚਾਰ ਸੀਗਾ ਅਤੇ ਟੌਪਿਕ ਸੀਗਾ ਗਰੂਮਿੰਗ ਦਾ। ਅੱਛਾ। ਪਰ ਗਰੂਮਿੰਗ ਸੈਕਸ਼ੂਅਲ ਗਰੂਮਿੰਗ 'ਤੇ ਨਹੀਂ ਸੀਗਾ, ਰਿਲੀਜੀਅਸ ਗਰੂਮਿੰਗ 'ਤੇ ਸੀਗਾ। ਜਿਵੇਂ ਆਪਣੇ ਦੇਹਧਾਰੀ ਗੁਰੂ ਆਪਾਂ ਨੂੰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਨੂੰ ਦੂਰ ਕਰ ਰਹੇ ਆ ਅਤੇ ਕਿਵੇਂ ਕਰ ਰਹੇ ਅਤੇ ਕੀ ਉਹਨਾਂ ਦੀਆਂ ਟ੍ਰਿਕਸ ਸੀਗੀਆਂ। ਸੋ ਉਹ ਕਰੀਬਨ ਆਪਾਂ ਜਿੰਨੇ ਵੀ ਗੁਰਦੁਆਰੇ ਵੈਨਕੂਵਰ ਸਾਈਡ 'ਤੇ ਸੀ ਉਹ ਕੀਤੇ। ਅਤੇ ਫਿਰ ਆਪਣੇ ਕਹਿ ਲਓ ਕਿ ਕੈਲਗਰੀ ਜਿੱਦਾਂ ਗੁਰਦੁਆਰਿਆਂ ਨੂੰ ਪਤਾ ਲੱਗਦਾ ਰਿਹਾ ਕਮੇਟੀਆਂ ਨੂੰ, ਉੱਦਾਂ ਉੱਦਾਂ ਸਾਨੂੰ ਬੁੱਕ ਕਰਦੇ ਰਹੇ। ਅਤੇ ਫਿਰ ਇੱਕ ਸਾਲ ਆਣ ਕੇ ਕਿ ਦੂਸਰੇ ਸਾਲ ਆਣ ਕੇ ਅਸੀਂ ਫਿਰ 22 ਸਟੇਟਾਂ ਅਮਰੀਕਾ ਦੀਆਂ ਕੀਤੀਆਂ ਉਸੇ ਲੈਕਚਰ ਦੇ ਉੱਤੇ। ਅਤੇ ਇੱਦਾਂ ਗਾ ਫਿਰ 2013 ਵਿੱਚ ਆਪਣੀ ਇੱਕ ਜਿਹੜੀ BBC ਬਹੁਤ ਵੱਡੀ ਤੁਹਾਨੂੰ ਪਤਾ ਬਰੋਡਕਾਸਟਿੰਗ ਕੰਪਨੀ ਆ, ਵਰਲਡ ਵਾਈਡ ਰਿਨਾਊਂਡ ਆ, ਜਿਹੜਾ ਕੰਮ ਅਸੀਂ ਸੈਕਸ਼ੂਅਲ ਗਰੂਮਿੰਗ 'ਤੇ ਕਰ ਰਹੇ ਸੀ, ਉਹਨਾਂ ਨੇ ਸਾਨੂੰ 2012 ਤੋਂ 2013 ਪੂਰਾ ਇੱਕ ਸਾਲ ਸਾਨੂੰ ਫੋਲੋ ਕੀਤਾ ਸੀ। ਜਿਹੜੇ ਵੀ ਕੇਸ ਦੇ ਵਿੱਚ ਅਸੀਂ ਜਾਈਏ ਉਹਨਾਂ ਦੇ ਕੈਮਰੇ ਨਾਲ ਹੁੰਦੇ ਸੀ। ਅਤੇ ਕਈ ਕੇਸ ਆਪਾਂ ਜੇ ਬੱਚੀਆਂ ਨੂੰ ਉਹਨਾਂ ਨੂੰ ਪਨਾਹ ਦੇਣ ਲਈ, ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ ਅਸੀਂ UK ਤੋਂ ਕੱਢ ਕੇ ਅਮਰੀਕਾ ਲੈ ਕੇ ਗਏ, ਕੈਨੇਡਾ ਲੈ ਕੇ ਗਏ। ਅਤੇ ਫਿਰ ਉਹ ਕੈਮਰੇ ਇੱਥੇ ਵੀ ਆਏ, ਸਾਨੂੰ ਫੋਲੋ ਕੀਤਾ। ਅਤੇ ਉਹ ਜਦੋਂ ਫਿਰ ਸਪਟੈਂਬਰ 2 2013 ਦੇ ਵਿੱਚ ਰਿਲੀਜ਼ ਹੋਈ, ਡੋਰ ਟੂ ਡੋਰ, ਹਾਊਸ ਟੂ ਹਾਊਸ, ਅਤੇ BBC ਵਰਲਡ ਸਰਵਿਸ। ਅਤੇ ਉਹ ਫਿਰ ਇੱਕਦਮ ਜਿੱਦਾਂ ਐਕਸਪਲੋਜ਼ਨ ਜਿਹਾ ਹੋਇਆ ਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਜਿੱਥੇ ਆਪਣੀ ਸਿੱਖ ਸੰਗਤਾਂ ਆ ਉੱਥੇ ਉੱਥੇ ਤੱਕ ਪਹੁੰਚੀ। ਅਤੇ ਉਦੋਂ ਬਾਅਦ ਫਿਰ ਸਾਡੀ ਜਿੱਦਾਂ ਕਹਿ ਲਓ ਡਿਮਾਂਡ ਸਿੱਖ ਅਵੇਅਰਨੈਸ ਸੁਸਾਇਟੀ ਦੀ ਬਹੁਤ ਜ਼ਿਆਦਾ ਹੋ ਗਈ। ਅਤੇ ਐਂਡ ਆਈ ਸਮਟਾਈਮਸ ਸੇ ਡਿਮਾਂਡ ਬਹੁਤ ਜ਼ਿਆਦਾ ਸੀ, ਉਨੀ ਅਸੀਂ ਫੁਲਫਿਲ ਵੀ ਨਹੀਂ ਕਰ ਸਕੇ। ਕੁਛ ਕੈਨ ਓਨਲੀ ਬੀ ਇਨ ਸਰਟਨ ਪਲੇਸਿਸ ਐਟ ਸਰਟਨ ਟਾਈਮ, ਹੈ ਨਾ। ਸੋ ਉਹਦਾ ਕਰਕੇ ਉਦੋਂ ਬਾਅਦ ਫਿਰ ਸਾਡੇ ਜਿੱਦਾਂ ਹੁਣ ਮੈਂ 2 ਗੇੜੇ ਤਾਂ ਮੈਂ ਇਸ ਸਾਲ ਦੇ ਵਿੱਚ ਕੇਸਾਂ ਦੇ ਥਰੂ ਆਪਣੇ ਵੈਨਕੂਵਰ ਸੀਗਾ ਆਪਣੀ ਜੁਲਾਈ ਦੇ ਮਹੀਨੇ ਵਿੱਚ, ਜਿੱਥੇ ਇੱਕ ਨਾਨੇ ਨੇ ਆਪਣੀ ਦੋਹਤੀ ਦਾ ਬਲਾਤਕਾਰ ਕਰਦਾ ਸੀ 5 ਸਾਲ ਤੋਂ। ਉਹ ਕੇਸ ਅਸੀਂ ਦਾਖਲ ਕੀਤਾ। ਅਤੇ ਹੁਣ ਇਸ ਵੇਲੇ ਆਪਾਂ ਜਦੋਂ ਬਰੈਂਪਟਨ ਦੀ ਧਰਤੀ 'ਤੇ ਆਪਣੇ ਟੋਰੰਟੋ ਦੇ ਵਿੱਚ, ਅਤੇ ਇੱਥੇ ਅਸੀਂ ਸਾਡਾ ਕੇਸ ਸੀਗਾ ਇੱਕ ਅਗਸਤ ਦੇ ਵਿੱਚ ਜਿਹੜਾ ਆਪਾਂ ਜਿੱਤਿਆ ਕੋਰਟ ਕੇਸ, ਜਿੱਥੇ ਚਾਚੇ ਨੇ ਆਪਣੀ ਭਤੀਜੀ ਦਾ ਬਲਾਤਕਾਰ ਕਰਦਾ ਸੀਗਾ 9 ਸਾਲ ਤੋਂ, ਅਤੇ ਉਹਨੂੰ 8 ਸਾਲ ਦੀ ਸਜ਼ਾ ਕਰਵਾਈ। ਅਤੇ ਹੁਣ ਸਾਡਾ ਕੇਸ ਚੱਲਦਾ ਸੀ ਫਿਰ ਆਪਣੀ ਕੋਰਟ ਦੇ ਵਿੱਚ, ਅਤੇ ਜਿੱਥੇ ਬਾਪ ਆਪਣੀ ਧੀ ਦੇ ਨਾਲ ਕਰਦਾ ਸੀ। ਸੋ ਇੱਦਾਂ ਦੇ ਕੇਸਿਸ ਦੇ ਨਾਲ ਆਪਾਂ ਡੀਲ ਕਰਦੇ, ਵੈਰੀ ਸੀਰੀਅਸ ਕੇਸ। ਕਦੀ ਕਦੀ ਬੰਦਾ ਸੋਚਦਾ ਵੀ ਹੈ ਤਾਂ ਲੂਈ ਖੜੀ ਹੋ ਜਾਂਦੀ ਹੈ। ਮੇਰੀ ਇਸ ਟਾਈਮ ਇਹੀ ਹੈ, ਤੁਸੀਂ ਦੇਖ ਸਕਦੇ ਹੋ। ਆਈ ਐਮ ਜਸਟ ਸ਼ੌਕਡ। ਸੋ ਗੇੜੇ ਬਹੁਤ ਲੱਗੇ। ਕਦੀ ਕਦੀ ਤਾਂ ਸਾਨੂੰ ਇੱਦਾਂ ਮਾਲੂਮ ਹੁੰਦਾ ਜਦੋਂ ਅਸੀਂ ਜਹਾਜ਼ ਮੁੜ ਕੇ ਲੈਂਡ ਹੁੰਦੇ ਹਾਂ ਪੀਅਰਸਨ ਜਾਂ ਉੱਧਰ ਵੈਨਕੂਵਰ ਵੱਲ ਜਾਂ ਕੈਲਗਰੀ ਵੱਲ, ਵੀ ਮੁੜ ਕੇ ਕਦੀ ਇੰਗਲੈਂਡ ਗਏ ਸੀਗੇ ਕਿ ਨਹੀਂ। ਵੀ ਇੱਦਾਂ ਹੀ ਫੀਲ ਹੁੰਦਾ ਵੀ ਕੱਲ੍ਹ ਵੀ ਇੱਥੇ ਹੀ ਫਿਰਦੇ ਸੀਗੇ। ਸੋ ਇੰਨੇ ਚੱਕਰ ਲੱਗ ਚੱਕੇ ਸਾਡੇ, ਗਿਣਤੀ ਵਿੱਚ ਨਹੀਂ ਗਏ ਸਾਡੇ ਚੱਕਰ ਵੀ ਕਿੰਨੇ ਲੱਗਦੇ ਆ। ਮੇਰਾ ਖਿਆਲ ਇੱਕ ਲੋਕਡਾਊਨ ਤੋਂ ਪਹਿਲਾਂ ਸਾਡੇ 4 ਗੇੜੇ ਲੱਗ ਜਾਂਦੇ ਸੀ ਨਾਰਥ ਅਮਰੀਕਾ ਨੂੰ। ਫॉर ਸਮ ਰੀਜ਼ਨ ਮੈਂ ਦੇਖ ਰਿਹਾ ਤੁਸੀਂ 2008 'ਚ ਵੀ ਆਏ, ਹੁਣ ਵੀ ਆਏ। ਤੁਹਾਡਾ ਰਿਸੈਸ਼ਨ ਦੇ ਨਾਲ ਕੁਛ ਲੈਣਾ ਦੇਣਾ ਤਾਂ ਨਹੀਂ ਹੈ? ਤੁਸੀਂ ਰਿਸੈਸ਼ਨ ਵਿੱਚ ਹੀ ਆਉਂਦੇ। ਸਾਡਾ ਉਹ ਚਲੋ ਕੁਦਰਤ ਵੱਲੋਂ ਉਹ ਮਿਲਾਪ ਜਾਂ ਇੱਦਾਂ ਹੋ ਗਿਆ, ਪਰ ਨਹੀਂ ਅਸੀਂ ਤਾਂ ਜਦੋਂ ਸਾਨੂੰ ਕੇਸ ਆਵੇ ਹੈ ਨਾ, ਹਾਂਜੀ ਹਾਂਜੀ, ਦੇਖ ਲਓ ਕਦੀ ਕੈਨੇਡਾ ਜਾਂ ਅਮਰੀਕਾ ਅਸੀਂ ਕਦੀ ਹੌਲੀਡੇ ਕਰਨ ਨਹੀਂ ਆਏ।
ਬਸ ਜਦੋਂ ਕੇਸ 'ਤੇ ਕੋਈ ਕੇਸ ਹੈਗਾ ਆ, ਡੀਲ ਕਰਨਾ ਕੇਸ, ਜੇ ਟੈਲੀਫੋਨ 'ਤੇ ਨਹੀਂ ਕਰ ਸਕਦੇ, ਜ਼ੂਮ ਕਾਲਾਂ ਰਾਹੀਂ ਨਹੀਂ ਆਪਾਂ ਬੱਚੀ ਦੀ ਜਾਂ ਬੱਚੇ ਦੀ ਹੈਲਪ ਕਰ ਸਕਦੇ, ਫਿਰ ਸਾਨੂੰ ਫਿਜ਼ੀਕਲੀ ਇਹ ਆਉਣਾ ਪੈਂਦਾ ਆ। ਸੋ the daily work that we do, ਆਹ ਜਿਹੜਾ ਕੰਮ ਹੈ ਜਿਹੜਾ ਹੁਣ ਆਪਾਂ ਕਰ ਰਹੇ ਹਾਂ, ਆਪਾਂ ਬੈਠੇ ਹਾਂ ਸੋਫੇ ਵਿੱਚ, ਨਾਈਸ ਕਾਫੀ, ਨਾਈਸ ਫੂਡ, ਪੋਡਕਾਸਟ ਆਪਾਂ ਘੰਟਾ ਡੇਢ ਘੰਟਾ ਕਰਾਂਗੇ, ਗੱਲਾਂ ਬਾਤਾਂ ਕਰਾਂਗੇ, ਇਹ ਸਾਡਾ ਸਭ ਤੋਂ ਸੁਖਾਲਾ ਕੰਮ ਆ। ਬਿਲਕੁਲ ਰਾਈਟ। ਜਿਹੜਾ ਡੇਲੀ ਕੰਮ ਆ ਸਾਡਾ, ਡੇਲੀ what we do on the streets day in day out is very hard. It's very challenging. ਕਦੀ ਕਦੀ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਜਦੋਂ ਬੱਚੀ ਤੁਹਾਨੂੰ ਉਹ ਇਨ ਗ੍ਰੇਟ ਡੀਟੇਲ ਦੱਸਦੀ ਵੀ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ, ਐਂਡ ਟੂ ਟੇਕ ਦੈਮ ਇਮੇਜਿਸ ਤਾਂ ਆਪਣੇ ਦਿਮਾਗ ਤੇ ਚੋਂ ਬਾਹਰ ਕੱਢਣ ਨੂੰ ਕਦੀ ਕਦੀ ਕਾਫੀ ਡਿਸਟਰੈਸਿੰਗ ਹੋ ਜਾਂਦਾ। ਫਿਰ ਕਦੀ ਕਦੀ 3-3 4-4 ਦਿਨ ਤਾਂ ਤੁਸੀਂ ਆਪਣੀ ਮੈਡੀਟੇਸ਼ਨ ਤੁਹਾਨੂੰ ਸਟਰੋਂਗ ਬਣਾਉਣੀ ਪੈਂਦੀ ਹੈ, ਸੋ ਦੈਟ ਯੂ ਕੈਨ ਡੂ ਨਾਟ ਗੈਟ ਅਫੈਕਟਡ ਬਾਈ ਇਟ ਯੋਰਸੈਲਫ, ਹੈ ਨਾ। ਬਿਲਕੁਲ। ਅਤੇ ਬਾਬਾ ਜੀ, ਇਹ ਸਾਰੇ ਮਸਲੇ ਨੂੰ ਸਮਝਣ ਤੋਂ ਪਹਿਲਾਂ ਹਾਂਜੀ ਮੈਂ ਇਹ ਸਮਝਣਾ ਚਾਹਾਂਗਾ ਕਿ ਇਹ ਜਿਹੜਾ ਸੈਕਸ਼ੂਅਲ ਗਰੂਮਿੰਗ, ਅਗਰ ਇਹਨੂੰ ਡਿਫਾਈਨ ਕਰੀਏ, ਇਹ ਸੈਕਸ਼ੂਅਲ ਗਰੂਮਿੰਗ ਆਖਿਰ ਹੈ ਕੀ? ਦੇਖੋ, ਗਰੂਮਿੰਗ, ਉਹਨੂੰ ਸੈਕਸ਼ੂਅਲ ਨੂੰ ਕੱਢ ਦਿਓ, ਗਰੂਮਿੰਗ ਇਜ਼ ਆਫ ਡਿਫਰੈਂਟ ਟਾਈਪਸ, ਨਾ। ਠੀਕ। ਗਰੂਮਿੰਗ ਦਾ ਮੇਨ ਮਕਸਦ ਹੈਗਾ ਤੁਹਾਡੇ ਮਨ ਨੂੰ ਕੰਟਰੋਲ ਕਰਨਾ, ਤੁਹਾਡੀ ਥੋਟ ਪ੍ਰੋਸੈਸ ਨੂੰ ਕੰਟਰੋਲ ਕਰਨਾ। ਜਦੋਂ ਜਿਹਦੀ ਵੀ ਥੋਟ ਕੰਟਰੋਲ ਹੋ ਗਈ, ਸਰੀਰ ਨੇ ਉਹੀ ਕੰਮ ਕਰਨਾ। ਬਿਲਕੁਲ। ਜੇ ਆਪਣਾ ਜੀਅ ਕਰਦਾ ਅੱਜ ਗੁਰਦੁਆਰੇ ਜਾਣ ਨੂੰ, ਸੋਚ ਆਈ ਤਾਂ ਫਿਰ ਆਪਾਂ ਗੁਰਦੁਆਰੇ ਜਾਵਾਂਗੇ, ਜੇ ਸੋਚ ਆਈ ਪੁੱਠਾ ਕੰਮ ਕਰਨ ਨੂੰ ਤਾਂ ਆਪਾਂ ਪੁੱਠਾ ਕੰਮ ਕਰ ਲਵਾਂਗੇ। ਸੋ ਜਿਹੜਾ ਗਰੂਮਰ ਆ, ਜਿਹੜਾ ਪ੍ਰੈਡੇਟਰ ਆ, ਉਹਨੇ ਤੁਹਾਡੀ ਸੋਚ ਨੂੰ ਕੰਟਰੋਲ ਕਰਨਾ। ਅਤੇ ਇਹ ਗਰੂਮਿੰਗ ਪ੍ਰੋਸੈਸ ਜਿਹੜਾ, ਵੈਦਰ ਇਜ਼ ਸਪਿਰਿਚੁਅਲ ਗਰੂਮਿੰਗ, ਵੈਦਰ ਇਜ਼ ਫਾਈਨੈਂਸ਼ੀਅਲ ਗਰੂਮਿੰਗ, ਵੈਦਰ ਇਜ਼ ਸੈਕਸ਼ੂਅਲ ਗਰੂਮਿੰਗ, ਪ੍ਰੋਸੈਸ ਹੈਗਾ ਸੇਮ। ਪ੍ਰੋਸੈਸ 6 ਸਟੈਪ ਪ੍ਰੋਸੈਸ ਹੈਗਾ ਕਿ ਆਪਾਂ ਪਹਿਲੋਂ ਤਾਂ ਟਾਰਗੇਟ ਕਰਨਾ, ਫਿਰ ਆਪਾਂ ਜਦੋਂ ਆਪਾਂ ਦੇਖਿਆ ਕਿ ਇਹ ਬੰਦੇ ਨੂੰ ਜਾਂ ਇਸ ਬੱਚੀ ਕੋਲੋਂ ਆਪਾਂ ਕੁਛ ਲੈਣਾ, ਜਾਂ ਇਸ ਬੰਦੇ ਕੋਲੋਂ ਕੁਛ ਲੈਣਾ, ਜਾਂ ਆਪਾਂ ਇਸ ਬੰਦੇ ਨੂੰ ਆਪਣੇ ਮਗਰ ਲਾਉਣਾ ਆ, ਪਹਿਲੋਂ ਤਾਂ ਟਾਰਗੇਟ ਹੀ ਕਰਾਂਗੇ ਕਿਹੜਾ। ਫਿਰ ਉਹਦੇ ਵਿੱਚ ਆਪਾਂ ਇੱਕ ਵਨਰੇਬਿਲਿਟੀ ਟਾਰਗੇਟ ਕਰਾਂਗੇ ਕਿ ਇਹ ਬੰਦਾ ਵਨਰੇਬਲ ਹੈਗਾ ਕਿਸੇ ਚੀਜ਼ 'ਤੇ, ਹੈ ਨਾ। ਫਿਰ ਜਿਹੜੀ ਵਨਰੇਬਿਲਿਟੀ ਹੋਊਗੀ ਉਹ ਆਪਾਂ ਫਿਲ ਕਰਨੀ ਆ। So you are building trust with that person. And then you are again giving things to them. ਚੀਜ਼ਾਂ ਦੇਣੀਆਂ, giving gifts ਕਹਿ ਲਓ, ਹੈ ਨਾ। ਜਦੋਂ ਬੰਦਾ ਤੀਜੀ ਸਟੇਜ 'ਤੇ ਪਹੁੰਚ ਗਿਆ, ਚੌਥੀ ਸਟੇਜ 'ਤੇ ਫਿਰ ਕੰਟਰੋਲ ਹੋਣ ਲੱਗ ਪੈਂਦਾ, ਪੰਜਵੀਂ ਸਟੇਜ 'ਤੇ ਫਿਰ ਟੋਟਲ ਕੰਟਰੋਲ ਹੋਣਾ ਪੈਂਦਾ। ਤਾਂ ਫਿਰ ਚੌਥੀ 'ਤੇ ਆਈਸੋਲੇਸ਼ਨ ਹੋ ਜਾਂਦੀ ਆ ਕਿ ਜਿਹੜੇ ਬੱਚੇ ਨੂੰ ਤੁਸੀਂ ਗਰੂਮ ਕੀਤਾ, ਜਿੱਦਾਂ ਮੈਂ ਦੇਖਿਆ ਕਿ ਸਪਿਰਿਚੁਅਲ ਗਰੂਮਿੰਗ ਲਾ ਲਓ, ਕਿ ਜਿਹੜੇ ਕਿਸੇ ਕੋਈ ਅਖੌਤੀ ਬਾਬੇ ਦੇ ਨਾਲ ਲੱਗ ਜਾਂਦੇ ਆ, ਅਤੇ ਮਾਪੇ ਭਾਵੇਂ ਜਿੰਨੀਆਂ ਮਰਜ਼ੀ ਚੀਕਾਂ ਮਾਰਨ, ਉਹ ਬੱਚੇ ਹਟਦੇ ਨਹੀਂ ਉੱਥੋਂ ਜਾਣ ਤੋਂ। ਸੋ ਇੱਦਾਂ ਹੀ ਜਿਹੜਾ ਸੈਕਸ਼ੂਅਲ ਗਰੂਮਰ ਆ, ਆਪਾਂ ਨੂੰ ਪਤਾ ਦਿਸਦਾ ਕਿ ਸਾਡੇ ਬੱਚੀ ਨੂੰ ਇਹਨੇ ਐਕਸਪਲੋਇਟ ਕਰਨਾ ਆ, ਪਰ ਉਹ ਬੱਚੀ ਨੂੰ ਨਹੀਂ ਦਿਸਦਾ ਹੁੰਦਾ, ਕਿਉਂਕਿ ਹੀ ਇਜ਼ ਆਲਰੇਡੀ ਇਨਸਾਈਡ ਦੇ ਹੈਡ, ਹੈ ਨਾ। ਅਤੇ ਫਿਰ ਕੰਟਰੋਲ, ਟੋਟਲ ਕੰਟਰੋਲ ਹੋ ਸਕਦਾ ਥਰੂ ਬਲੈਕਮੇਲ, ਥਰੂ ਜਦੋਂ ਹੁਣ ਆਪਾਂ ਕੋਈ ਇੱਦਾਂ ਦੇ ਕੰਮ ਕਰਦੇ, ਵੀਡੀਓ ਬਣਾ ਲੈਂਦੇ ਹਾਂ, ਬਲੈਕਮੇਲ ਹੋਣ ਲੱਗ ਪੈਂਦੀ ਆ। ਤਾਂ ਫਿਰ ਜਿਹੜਾ 6ਵੀਂ ਸਟੇਜ 'ਤੇ ਕਹਿ ਲਓ ਕਿ ਦੇਰ ਇਜ਼ ਨੋ ਰਿਟਰਨ। ਮੈਂ ਇਹ ਕਹਿ ਰਿਹਾ, ਜਿਹੜਾ ਤੀਜੀ ਸਟੇਜ 'ਤੇ ਪਹੁੰਚ ਗਿਆ, ਆਪਣਾ ਬੱਚਾ ਵਿਲ ਬੀ ਡੈਮੇਜਡ। Yeah. So it is actually thought reform, changing your thoughts to where they want to take you, but you are thinking that you are making them decisions, but indirectly somebody is pulling your strings. And that is the grooming process. So ਇਹ 2 ਵੀਕਾਂ ਵੀ ਲੱਗ ਸਕਦੀਆਂ, ਇਹ 6 ਮਹੀਨੇ ਵੀ ਲੱਗ ਸਕਦੇ ਆ। So you can groom somebody to become a terrorist. You can groom somebody to sexually exploit them. You can groom somebody to financially exploit them. ਤੇ you can groom somebody to spiritually groom them. ਜਿੱਦਾਂ ਹੁਣ ਇੱਕ ਅਖੌਤੀ ਬਾਬਾ ਆਪਣੇ ਆਪ ਨੂੰ ਫੌਜਾ ਸਿੰਘ ਦੇ ਨਾਂ 'ਤੇ ਚੱਲਦਾ ਸੀ। ਅਤੇ ਉਹ ਹੈਗਾ ਇੰਡੀਆ ਦੇ 'ਚ ਬੇਸ ਸੀਗਾ, ਨਾਨਕਸਰ ਗਰੁੱਪ ਦੇ ਨਾਲ, ਅਤੇ 12-13 ਸਾਲ ਹੋ ਗਿਆ ਸੀ ਇੰਗਲੈਂਡ ਜਾਂਦੇ ਨੂੰ। ਅਤੇ ਹੀ ਹੈਡ ਗਰੂਮਡ ਓਵਰ 1000 ਫੈਮਲੀਜ਼ ਇਨ ਦ UK, ਐਂਡ ਦੇ ਵਰ ਥਿੰਕਿੰਗ ਆਫ ਹਿਮ ਐਜ਼ ਗੁਰੂ ਨਾਨਕ। ਓ ਮਾਈ ਗੁੱਡਨੈਸ। ਐਂਡ ਦੈਨ ਲਾਸਟ ਈਅਰ ਜਦੋਂ ਉਹਦਾ ਖੁਲਾਸਾ ਕੀਤਾ ਕਿ ਬੀਬੀਆਂ ਨੂੰ ਗਰੂਮ ਕਰਕੇ
ਬੀਬੀਆਂ ਦੇ ਨਾਲ ਸੈਕਸ ਕਰਦਾ ਸੀ, ਲੋਕਾਂ ਦੇ ਕੋਲੋਂ 60,000 ਪਾਉਂਡ 70,000 ਪਾਉਂਡ ਸਾਰਾ ਕੁਛ। ਫਿਰ ਉਹਦਾ ਪਿਛਲੇ ਨਵੰਬਰ ਆਪਾਂ ਉਹਦਾ ਖੁਲਾਸਾ ਕੀਤਾ ਅਤੇ ਉਹ ਕਾਫੀ ਵੀਡੀਓ ਵੀ ਵਾਇਰਲ ਗਈ ਸੀਗੀ, ਵਰਲਡ ਵਾਈਡ ਗਈ ਸੀ ਵੀਡੀਓ, ਜਿਹਦੇ ਵਿੱਚ ਉਹ ਇੱਕ ਕਹਿ ਲਓ ਕਿ ਨੰਗਾ ਹੀ ਬਾਹਰ ਸੜਕ 'ਤੇ ਫਿਰੀ ਜਾਂਦਾ ਸੀ ਅਤੇ ਰੱਜਿਆ ਹੋਇਆ ਚੰਗਾ ਕੋਕੇਨ ਦੇ ਨਾਲ। ਅਤੇ ਜਦੋਂ ਅਸੀਂ ਉਹਨੂੰ ਘੇਰਿਆ ਅਤੇ ਆਪਣੀ ਮਹਾਰਾਜ ਦੇ ਤਾਬਿਆਂ 'ਤੇ ਬੈਠਾ ਅਤੇ ਚੌਰ ਸਾਹਿਬ ਫੇਰੇ। ਸੋ ਹੀ ਵਾਜ਼ ਵਨ ਥਿੰਗ ਫॉर द ਸੰਗਤ ਐਂਡ ਵਨ ਥਿੰਗ ਬਿਹਾਈਂਡ closed doors. So you can get spiritual groomers, you can get financial groomers, you can get sexual abuse groomers. Mainly ਜਿਹੜੇ ਸਾਡੇ ਕੇਸ ਆਉਂਦੇ ਆ ਸਿੱਖ ਅਵੇਅਰਨੈਸ ਸੁਸਾਇਟੀ, ਇਹ ਜ਼ਿਆਦਾ ਡੀਲ ਤਾਂ ਸਾਰੀ ਗਰੂਮਿੰਗ ਨਾਲ ਕਰਦੇ ਆ, ਬਟ ਆਈ ਵੁੱਡ ਸੇ ਦੈਟ 90% ਜਿੰਨੇ ਸਾਡੇ ਕੋਲ ਆਉਂਦੇ ਆ ਇਟ ਇਜ਼ ਟੂ ਡੂ ਵਿਦ ਸੈਕਸ਼ੁਅਲ ਗਰੂਮਿੰਗ। ਜਿੱਦਾਂ ਆਪਣੀ ਕੋਈ ਬੱਚੀ ਦਾ ਬਲਾਤਕਾਰ ਹੋ ਰਿਹਾ, ਜਿੱਦਾਂ ਪਿੱਛੇ ਜਿਹਾ ਕੇਸ ਜਿੱਤਿਆ ਸੀ ਆਪਾਂ ਅਗਸਤ ਦੇ ਵਿੱਚ ਇੱਥੇ ਟੋਰਾਂਟੋ ਦੇ ਵਿੱਚ, ਜਿੱਥੇ ਚਾਚੇ ਨੇ ਪੈਸੇ ਦੇ ਕੇ, ਟੈਲੀਫੋਨ ਦੇ ਕੇ ਬੱਚੀ ਨੂੰ, ਉਹਦੀ ਭਤੀਜੀ ਸੀ, ਉਹਨੂੰ ਕੰਟਰੋਲ ਕੀਤਾ, ਫਿਰ ਉਹਨੂੰ ਚੰਗੀਆਂ ਚੀਜ਼ਾਂ ਲੈਣੀਆਂ, ਖੁਸ਼ ਕਰਨਾ, ਅਤੇ ਫਿਰ ਉਹਦਾ ਕਹਿ ਲਓ ਕਿ ਉਹਦੇ ਨਾਲ ਭੋਗ ਕਰਨਾ। ਅਤੇ ਉਹ ਸਮਝਦੀ ਸੀ ਖਰਾ ਹੀ ਰੀਅਲੀ ਲਵਜ਼ ਮੀ 16 ਸਾਲ 'ਤੇ ਪਤਾ ਲੱਗਾ ਕਿ ਵੈਨ ਰਿਐਲਿਟੀ ਹਿਟਸ ਹੋਮ, ਹੈ ਨਾ। ਅਤੇ ਫਿਰ 8-10 ਸਾਲ ਡਿਪਰੈਸ਼ਨ ਦੇ ਵਿੱਚ ਜਾਣਾ, ਫਿਰ ਸੁਰਤ ਲਿਆਉਣੀ, ਫਿਰ ਮੁੜ ਕੇ ਸਾਨੂੰ ਫੋਨ ਗਿਆ, ਰਿਪੋਰਟ ਹੋਈ, ਆਪਾਂ ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਕੀਤਾ, ਅਤੇ ਪਿਛਲੇ ਸਾਲ ਇਸ ਸਾਲ ਹੀ ਆਪਾਂ ਜਿੱਤਿਆ ਕੇਸ ਉਹ। ਸੋ ਇੱਦਾਂ ਦੇ ਆਪਾਂ ਡੀਲ ਕਰਦੇ ਹਾਂ। ਮੈਨੂੰ ਲੱਗਦਾ ਹਲੇ ਵੀ ਕਈ ਲੋਕ ਇਸ ਚੀਜ਼ਾਂ ਨੂੰ ਅਣਸੁਣਾ ਕਰ ਦਿੰਦੇ ਨੇ। ਜਿੱਦਾਂ ਮੈਨੂੰ ਯਾਦ ਆ ਜਦੋਂ ਕੈਨੇਡਾ ਆਉਣ ਤੋਂ ਪਹਿਲਾਂ ਵੀ ਇੰਡੀਆ 'ਚ ਸੀਗਾ, ਹਾਂਜੀ, ਕੁਛ ਨਾ ਕੁਛ ਕਹਾਣੀਆਂ ਸੁਣਨ ਨੂੰ ਮਿਲਦੀਆਂ ਸੀ ਕਿ UK ਦੇ ਵਿੱਚ ਸੈਕਸ਼ੂਅਲ ਗਰੂਮਿੰਗ ਬਹੁਤ ਜ਼ਿਆਦਾ ਹੋ ਰਹੀਆਂ ਹੈ, ਦੂਜੀ ਕਮਿਊਨਿਟੀਜ਼ ਵੱਲੋਂ ਹੋ ਰਹੀਆਂ ਹੈ, ਰਿਲੀਜੀਅਸ ਗਰੂਮਿੰਗ ਵੀ ਹੋ ਰਹੀ ਹੈ। ਫੋਰ ਸਮ ਰੀਜ਼ਨ ਵਿਸ਼ਵਾਸ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਸੀਗਾ। ਇੱਕ ਭਰੋਸਾ ਜਿਹਾ ਬਿਲਡ ਹੁੰਦਾ ਕਿ ਉੱਥੇ ਲੋਅ ਐਂਡ ਆਰਡਰ ਜ਼ਿਆਦਾ ਹੈ, ਫਿਰ ਕਿੱਦਾਂ ਹੋ ਸਕਦਾ ਹੈ, ਉੱਥੇ ਸ਼ਾਇਦ ਫਰੀਡਮ ਜ਼ਿਆਦਾ ਆ, ਸ਼ਾਇਦ ਕੋਈ ਲੋਕ ਵੱਖਰਾ ਐਂਗਲ ਦੇ ਦਿੰਦੇ ਨੇ ਕਿ ਆਪਣੀ ਮਰਜ਼ੀ ਨਾਲ ਕੁਝ ਬੱਚੀਆਂ ਜਾ ਰਹੀਆਂ ਹੁਣ। ਇੱਦਾਂ ਕਿਉਂ ਆ ਕਿ ਅਸੀਂ ਮੰਨਣਾ ਨਹੀਂ ਚਾਹੁੰਦੇ, ਜਿੱਦਾਂ ਮੈਂ ਵੀ ਮੰਨਣਾ ਨਹੀਂ ਚਾਹੁੰਦਾ ਇੱਕ ਪੁਆਇੰਟ 'ਤੇ। ਜਿੰਨਾ ਚਿਕਰ ਤੁਹਾਡੇ ਨਾ ਸਾਹਮਣੇ ਨਹੀਂ ਆਉਂਦੀ ਗੱਲ, ਇਹ ਸਾਨੂੰ ਕਹਿ ਲਓ ਸਭ ਤੋਂ ਵੱਡੀ ਮੇਨ ਸਟਰਗਲ ਸਾਡੀ ਇਹ ਸੀਗੀ ਕਿ ਕੋਈ ਮੰਨਣ ਨੂੰ ਤਿਆਰ ਨਹੀਂ ਸੀ। ਜਦੋਂ ਸਾਡੇ ਕੋਲ ਪਹਿਲਾ ਕੇਸ 97 ਦੇ ਵਿੱਚ ਆਇਆ, 97 ਦੇ 'ਚ ਆਇਆ ਸੀ ਰਿਲੀਜੀਅਸ ਕਨਵਰਜਨ ਗਰੂਮਿੰਗ ਕੇਸ ਸਾਡੇ ਕੋਲ, ਜਿੱਥੇ 18 ਸਾਲ ਦੀ ਬੱਚੀ ਅਤੇ 20 ਸਾਲ ਦੀ ਉਹ ਮੁੰਡੇ ਦਾ ਫੋਨ ਆਇਆ, ਉਹਦੀ 18 ਸਾਲ ਦੀ ਭੈਣ ਅਤੇ 20 ਸਾਲ ਦੀ ਉਹਦੀ ਵਾਈਫ ਸੀ, ਦੋਨੋਂ ਹੀ ਘਰ ਛੱਡ ਗਈਆਂ ਸੀਗੀਆਂ ਅਤੇ ਉਹਨਾਂ ਨੇ ਇਸਲਾਮ ਧਰਮ ਕਬੂਲ ਕਰ ਲਿਆ ਸੀ। ਓਕੇ। ਅਤੇ 97 ਦੀ ਗੱਲ ਆ। ਠੀਕ ਹੈ। ਅਸੀਂ ਉਸ ਵੇਲੇ ਜਿੱਦਾਂ ਕਹਿ ਲਓ ਕਿ ਪ੍ਰੈਪਰੇਸ਼ਨ ਕਰ ਰਿਹਾ ਸੀ 99 ਦੀ ਵਿਸਾਖੀ ਲਈ। 300 ਸਾਲਾ ਖਾਲਸਾ ਦਿਵਸ ਆਪਾਂ ਮਨਾਉਣਾ ਸੀ ਅਤੇ ਬਹੁਤ ਵੱਡੇ ਪੱਧਰ 'ਤੇ ਮਨਾਉਣਾ ਸੀ, ਅਤੇ ਉੱਥੇ ਦੀ ਜਿਹੜੀ ਕਾਊਂਸਲ ਸੀਗੀ, ਗੌਰਮੈਂਟ ਨੇ ਆਪਾਂ ਨੂੰ ਕਾਫੀ ਪੈਸਾ ਦਿੱਤਾ ਸੀ ਟੂ ਸੈਲੀਬਰੇਟ, ਅਤੇ ਸਾਡਾ ਲੋਗੋ ਵੀ ਉਹੀ ਸੀਗਾ, ਮਾਨਸ ਕੀ ਜਾ ਸਭ ਇੱਕ ਹੈ ਪਹਿਚਾਨ ਵੋ। ਅਤੇ ਵੀ ਵਰ ਗੋਇੰਗ ਟੂ ਮੇਕ ਵਿਸਾਖੀ ਓਪਨ ਟੂ ਦ ਹੋਲ ਆਫ ਹਿਊਮੈਨਿਟੀ ਐਂਡ ਟੈਲ ਅਸ ਵਾਟ ਦ ਖਾਲਸਾ ਇਜ਼ ਆਲ ਅਬਾਊਟ ਐਂਡ ਵਾਈ ਵੀ ਆਰ ਸੈਲੀਬ੍ਰੇਟਿੰਗ ਦ 300 years। ਉਹਦਾ ਕਰਕੇ ਆਪਾਂ ਰੇਡੀਓ ਚੈਨਲ 'ਤੇ ਵੀ ਬਹੁਤ ਸੀਗੇ, ਵੀ ਵਰ ਗੋਇੰਗ ਔਨ ਰੇਡੀਓ ਚੈਨਲਸ, ਟੈਲੀਵਿਜ਼ਨ ਚੈਨਲਸ। ਅਤੇ ਉਹ ਮੁੰਡੇ ਨੇ ਦੇਖਿਆ ਕਿ ਇਹ ਭਾਈ ਸਾਹਿਬ ਹੁਣੀ ਇੰਗਲਿਸ਼ ਵੀ ਬੋਲ ਲੈਂਦੇ ਫਲੂਐਂਟਲੀ ਅਤੇ ਪੰਜਾਬੀ ਵੀ ਬੋਲ ਲੈਂਦੇ ਫਲੂਐਂਟਲੀ, ਕਿ ਸ਼ਾਇਦ ਇਹੀ ਮੇਰੀ ਮਦਦ ਕਰ ਸਕਦਾ। ਉੱਥੇ ਗੁਰਦੁਆਰੇ, ਮੈਂ ਉਹਨੂੰ ਜਦੋਂ ਫੋਨ ਆਇਆ ਉਹ ਦੂਸਰੇ ਸ਼ਹਿਰ ਤੋਂ ਸੀਗਾ, ਮੈਂ ਕਿਹਾ ਵੀ ਦੇਖ ਤੁਹਾਡੇ ਸ਼ਹਿਰ ਦੇ 'ਚ 5 ਗੁਰਦੁਆਰੇ ਆ, ਉਹਨਾਂ ਨੂੰ ਪਹਿਲਾਂ ਤੁਸੀਂ ਕਮਿਊਨਿਟੀ ਨੂੰ ਇਕੱਠੀ ਕਰੋ ਤਾਂ ਤੁਸੀਂ। ਕਹਿੰਦਾ ਭਾਈ ਸਾਹਿਬ ਆਈ ਹੈਵ ਆਲਰੇਡੀ ਡਨ ਦੈਟ, ਮੈਂ ਆਲਰੇਡੀ ਕਰ ਚੱਕਿਆ, ਕੋਈ ਵੀ ਮੇਰੀ ਬਾਂਹ ਮੋਢੇ ਨਾਲ ਕੋਈ ਵੀ ਨਹੀਂ ਮੈਨੂੰ ਕਿਸੇ ਪਾਸੇ ਉਹ ਵੀ ਸਪੋਰਟ ਕਰਦੇ। ਫਿਰ ਆਪਾਂ ਗਏ ਜਦੋਂ ਫਿਰ ਗਾਂਹ ਗਏ ਅਸੀਂ ਉਹ ਉਸ ਸ਼ਹਿਰ ਦੇ ਗਏ, ਅਤੇ ਮੈਂ ਕਿਹਾ ਤੈਨੂੰ ਕੀ ਪਤਾ ਵੀ ਜੇ ਹੁਣ ਘਰੋਂ ਚਲੀ ਗਈਆਂ, ਤੈਨੂੰ ਕੀ ਪਤਾ ਵੀ ਇਹ ਕਿੱਥੇ ਆ ਕਿੱਥੇ ਨਹੀਂ। ਕਹਿੰਦਾ ਵੀ ਮੈਂ ਪ੍ਰਾਈਵੇਟ ਇਨਵੈਸਟੀਗੇਟਰ ਹਾਇਰ ਕੀਤਾ ਹੋਇਆ, ਤਾਂ ਉਹਨਾਂ ਨੇ ਦੱਸਿਆ ਵੀ ਇੱਥੇ ਉਹਨਾਂ ਨੇ ਹੁਣ ਆਇਆ। ਉਹ ਗਾਂਹ 60-70 ਮੀਲ ਗਾਂਹ ਸੀਗਾ ਪ੍ਰੋਗਰਾਮ। ਜਿੱਦਾਂ ਆਪਾਂ ਆਪਣੇ ਧਰਮ ਦੇ ਵਿੱਚ ਕੋਈ ਵੀ ਨਵਾਂ ਆਵੇ ਆਪਾਂ ਸਰੋਪਾ ਦਿੰਦੇ ਹਾਂ, ਬਿਲਕੁਲ। ਅਤੇ ਜਦੋਂ ਅੰਮ੍ਰਿਤ ਛਕਦੇ ਆਪਾਂ, ਹੁਣ ਵਿਸਾਖੀ ਨੂੰ ਜਦੋਂ ਅੰਮ੍ਰਿਤ ਛਕਦੇ ਹਾਂ, ਜਾਂ ਮੈਨੂੰ ਪਤਾ ਲੱਗਾ ਮਾਲਟਨ ਗੁਰਦੁਆਰੇ ਇੱਥੇ
ਹਰ ਮਹੀਨੇ ਹੀ ਅੰਮ੍ਰਿਤ ਸੰਚਾਰ ਹੁੰਦਾ ਅਤੇ ਆਪਾਂ ਫਿਰ ਐਤਵਾਰ ਦੀ ਸੰਗਤ ਦੇ ਵਿੱਚ ਜਾਂ ਆਪਾਂ ਸਰੋਪੇ ਦਿੰਦੇ ਸਾਰਿਆਂ ਨੂੰ ਵੀ ਸਾਡੇ ਪੰਥ ਦੇ ਸ਼ਾਮਲ ਹੋਏ ਆ ਨਾ, ਇੱਦਾਂ ਹੀ ਉੱਥੇ ਸੀ ਪ੍ਰੋਗਰਾਮ। ਜਦੋਂ ਅਸੀਂ ਮੋਹਰੇ ਪ੍ਰੋਗਰਾਮ 'ਤੇ ਗਏ, ਉਹ ਪ੍ਰੋਗਰਾਮ ਦਾ ਬੈਨਰ ਉੱਥੇ ਲੱਗਾ ਸੀ ਲੌਬੀ ਵਿੱਚ, ਫਰੋਮ K to K। ਓਕੇ, ਫਰੋਮ K to K। ਹੁਣ ਅਸੀਂ ਵੀ ਉੱਥੇ ਪੜ੍ਹੇ ਹੋਏ ਹਾਂ, 2 ਸਾਲ ਦੇ ਉੱਥੇ ਗਏ ਹੋਏ, 61 ਦੀ ਉਮਰ ਹੈ ਸਾਡੀ ਹੁਣ। ਹਾਂਜੀ। ਅਤੇ ਮੈਂ ਆਪਣਾ ਹੈਡ ਸਕਰੈਚ ਕਰਨ ਲੱਗ ਪਿਆ ਕਿ what does it mean, where is it coming from, ਕੀ ਆ। 10 ਕੁ ਮਿੰਟ ਅਸੀਂ ਦੇਖਿਆ, ਉਹਨਾਂ ਨੇ ਟੈਲੀ ਵਿੱਚ ਦੇਖ ਲਿਆ ਹੋਣਾ ਵੀ ਲੌਬੀ ਵਿੱਚ ਖੜ੍ਹੇ ਆ, ਅਤੇ ਉਹਨਾਂ ਨਾਲ ਆਲਰੇਡੀ ਪ੍ਰਾਇਰ ਇੰਗੇਜਮੈਂਟ ਬਣਾਈ ਸੀ ਵੀ ਅਸੀਂ ਮਿਲਣ ਆਉਣਾ 2 ਕੁੜੀਆਂ ਨੂੰ। ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੌਲਵੀ ਸਾਹਿਬ ਆ ਕੀ ਆ। ਕਹਿੰਦਾ ਯੂ ਆਰ ਨਾਟ ਗੋਇੰਗ ਟੂ ਲਾਈਕ ਇਟ। ਮੈਂ ਕਿਹਾ ਵੈਦਰ ਆਈ ਲਾਈਕ ਇਟ ਔਰ ਨਾਟ, I'll be scratching my head all the way to Birmingham ਜੇ ਆਪਾਂ ਨੂੰ ਨਾ ਪਤਾ ਲੱਗਾ। ਬਿਲਕੁਲ। ਉਹਨਾਂ ਨੇ ਫਿਰ ਕਿਹਾ ਕਿ from K to K means from ਕੌਰਸ to ਖਾਨਸ। ਵਾਓ। ਇਹ ਸਾਰੀਆਂ ਕੁੜੀਆਂ ਕੌਰ ਸੀਗੀਆਂ, ਹੁਣ ਇਹ ਬਣ ਗਈਆਂ ਖਾਨ, ਇਹਨਾਂ ਨੂੰ ਨਾਂ ਲੈ ਲਿਆ ਇਹਨਾਂ ਨੇ, ਸੋ ਮੁਸਲਮਾਨ ਬਣ ਗਈਆਂ। ਜਦੋਂ ਉਹਨੇ ਦਰਵਾਜ਼ੇ ਖੋਲ੍ਹੇ, ਉੱਥੇ 300 ਤੋਂ ਉੱਤੇ ਬੱਚੀ। ਆਪਾਂ ਤਾਂ 2 ਨਾਲ ਗੱਲ ਕਰਨ ਗਏ ਸੀ, ਅਤੇ you know, I mean, the anger, so many emotions, everything। ਫਿਰ ਉਹ ਕਹਿੰਦਾ ਜਿੰਨੀਆਂ ਮਰਜ਼ੀ ਬੱਚੀਆਂ ਨਾਲ ਗੱਲ ਕਰ ਲਓ। ਉੱਥੇ ਬੈਠੇ ਅਸੀਂ ਬੱਚੀਆਂ ਨਾਲ ਗੱਲ ਕੀਤੀ, ਟੇਬਲ 'ਤੇ ਬੈਠੇ ਹਾਂ, 17 ਬੱਚੀਆਂ ਸੀ। ਉਹਨਾਂ ਨੇ ਗੁਰੂ ਨਾਨਕ ਹੁਣ ਆਪਾਂ ਅੱਜ ਗੁਰਪੁਰਬ ਵੀ ਮਨਾ ਰਹੇ ਹਾਂ, ਅਤੇ ਉਹਨਾਂ ਨੇ ਜਿਹੜੀ ਸ਼ਬਦਾਲੀ ਸੀ ਗੁਰੂ ਨਾਨਕ ਬਾਰੇ ਬਹੁਤ ਗਲਤ ਬੋਲੀ ਅਤੇ ਸੌਰੀ, ਇਹਨਾਂ ਬੱਚੀਆਂ ਨੇ ਓਕੇ। ਜਿਵੇਂ ਜਿੱਦਾਂ ਪੜ੍ਹਾਈ ਹੋਈ, ਜਿੱਦਾਂ ਹੁਣ ਟੀਕਾ ਲਾਇਆ ਹੋਇਆ ਸੀ ਕਿ ਇਸਲਾਮ ਹੀ ਸੱਚਾ ਆ, ਇਹ ਸਿੱਖੀ ਇਜ਼ ਅ ਮੈਨ ਮੇਡ ਰਿਲੀਜਨ, ਗੁਰੂ ਨਾਨਕ ਵਾਜ਼ ਜਸਟ ਐਨ ਆਰਡੀਨਰੀ ਮੈਨ। ਗੁਰੂ ਨਾਨਕ ਇਹ ਜਿਹੜੀ ਇਜ਼ ਅਮੈਲਗਮੇਸ਼ਨ, ਸਿੱਖੀ ਇਜ਼ ਅਮੈਲਗਮੇਸ਼ਨ ਆਫ ਇਸਲਾਮ ਅਤੇ ਆਪਣੇ ਕਹਿ ਲਓ ਕਿ ਹਿੰਦੂਇਜ਼ਮ ਇਜ਼ ਨਥਿੰਗ ਨਿਊ, ਯੂ ਨੋ। ਹੋਰ ਵੀ ਚੀਜ਼ਾਂ ਕਾਫੀ ਗਲਤ ਬੋਲੀਆਂ, ਜਿਹੜੀਆਂ ਆਪਾਂ ਅੱਜ ਰੇਡੀਓ 'ਤੇ ਨਹੀਂ, ਆਪਾਂ ਬਰੋਡਕਾਸਟ ਵਿੱਚ ਨਹੀਂ ਬੋਲ ਸਕਦੇ, ਬਿਕੋਜ਼ ਮਨ ਨੂੰ ਗੁੱਸਾ ਵੀ ਆਉਂਦਾ ਜਿਹੜੀ ਚੀਜ਼ਾਂ। ਪਰ ਉਸ ਟਾਈਮ 'ਤੇ ਅਸੀਂ ਬਹੁਤ ਕਹਿ ਲਓ ਕਿ ਕੁਦਰਤ ਵੱਲੋਂ ਬਹੁਤ ਠੰਡੇ ਰਹੇ, ਕੁਦਰਤ ਵੱਲੋਂ ਬਹੁਤ ਕਾਮ ਰਹੇ ਹਾਂ। ਅਤੇ ਘੰਟਾ ਕੁ ਉਹਨਾਂ ਨਾਲ ਗੱਲਬਾਤ ਕੀਤੀ, ਅਤੇ ਨੋ ਰੀਅਲ ਆਨਸਰ। ਅਤੇ ਫਿਰ ਮੌਲਵੀ ਆਇਆ, ਕਹਿੰਦੇ ਤੁਸੀਂ ਜਾਓ। ਅਤੇ ਅਸੀਂ ਕਿਹਾ ਜਾਣ ਨੂੰ ਤਾਂ ਅਸੀਂ ਜਾ ਸਕਦੇ ਹਾਂ, ਪਰ ਸਾਨੂੰ ਰੀਅਲ ਇਹ ਤਾਂ ਜਿਹੜਾ ਇਹਨਾਂ ਦੇ ਟੀਕਾ ਭਰਿਆ ਉਹ ਬੋਲਦਾ ਹੈ, ਆਪ ਨਹੀਂ ਬੋਲਦੀਆਂ। ਅਤੇ ਕਹਿੰਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਦੇ ਹੈਵ ਫਾਊਂਡ ਦ ਵਰਡ ਆਫ ਗਾਡ, ਦੈਟ ਇਜ਼ ਵਾਈ ਦੇਵ ਕਨਵਰਟਿਡ। ਤਾਂ ਮੈਂ ਕਿਹਾ ਪਲੀਜ਼ ਇਨਲਾਈਟਨ ਮੀ ਵੇਅਰ ਦੇ ਹੈਵ ਫਾਊਂਡ ਦ ਵਰਡ ਆਫ ਗੋਡ, ਬਿਕੋਜ਼ ਆਈ ਐਮ ਆਲਸੋ ਸਰਚਿੰਗ ਫॉर ਗॉड, ਵੇਅਰ ਹੈਵ ਦੇ ਫਾਊਂਡ ਦ ਵਰਡ। ਉਹਨਾਂ ਨੇ ਆਖਿਆ ਕੁਰਾਨ। ਮੈਂ ਕਿਹਾ ਵਾਓ। ਮੈਂ ਕਿਹਾ ਬਟ ਮੌਲਵੀ ਸਾਹਿਬ ਦ ਕੁਰਾਨ ਇਜ਼ ਨਾਟ ਦ ਵਰਡ ਆਫ ਗੋਡ ਐਂਡ ਆਈ ਐਮ ਇਨ ਅ ਮੋਸਕ, ਸੋ ਟੈਨਸ਼ਨਸ ਆਰ ਵੈਰੀ ਹਾਈ। ਅਤੇ ਮੈਂ ਕਿਹਾ ਮੈਂ ਪ੍ਰੂਵ ਕਰ ਦਿੰਦਾ ਥਰੂ ਦ ਕੁਰਾਨ ਦੈਟ ਦ ਕੁਰਾਨ ਇਜ਼ ਨਾਟ ਦ ਵਰਡ ਆਫ ਗੋਡ। ਓਕੇ। ਅਤੇ ਉੱਥੇ ਸਾਡੀ ਫਿਰ ਡਿਬੇਟ ਸ਼ੁਰੂ ਹੋ ਗਈ। ਓਕੇ। ਡਿਬੇਟ ਸ਼ੁਰੂ ਹੋਈ, ਉਹ ਡਿਬੇਟ ਹਾਰ ਗਿਆ। ਵਾਓ। ਐਂਡ ਇਟਸ ਅ ਲੌਂਗ ਡਿਬੇਟ, ਸੋ ਵੀ ਕਾਂਟ ਰੀਅਲੀ ਮੇਬੀ ਗੋ ਇਨ ਟੂ ਦਿਸ, ਮੇਬੀ ਅਨਦਰ ਟਾਈਮ। ਅਤੇ ਉਹ ਡਿਬੇਟ ਹਾਰ ਗਈ। ਅੱਛਾ। ਡਿਬੇਟ ਹਾਰਨ ਦੇ ਨਾਲ ਉਹਨੂੰ ਗੁੱਸਾ ਬਹੁਤ ਲੱਗਾ, ਕਿਉਂਕਿ ਉਹ ਔਰਤਾਂ ਦਾ ਪ੍ਰੋਗਰਾਮ ਸੀ, ਉੱਥੇ 6 ਮੁੰਡੇ ਸੀ ਇਕੱਲੇ। ਅਤੇ ਹੁਣ ਖਾਲਸੇ ਨੂੰ ਮਹਾਰਾਜ ਨੇ ਗਿਫਟ ਦਿੱਤੀ, ਮੈਨੂੰ ਪਤਾ ਵੀ ਇਹ 6 ਜਾਣੇ ਸਾਡੇ ਸਾਹਮਣੇ ਕੱਖ ਨਹੀਂ ਗੇ, ਵੀ ਸਾਨੂੰ ਸਾਡੀ ਸਰੀਰ ਦੀ ਤਾਕਤ ਪਤਾ ਸੀ। ਅਤੇ ਜਿੰਨਾ ਚਿਰ ਅਸੀਂ ਗੱਡੀ ਵਿੱਚ ਬਹਿ ਗਏ, ਅਤੇ ਕੋਈ ਕੁੜੀ ਤੋਂ ਜਿਹਦੀ ਹੈਲਪ ਕਰਨ ਗਿਆ ਮੁੰਡੇ ਦੀ ਭੈਣ ਦੀ, ਉਹਦਾ ਮੁੰਡਾ ਸੀ, ਉਹ ਪਹਿਲੋਂ ਹੀ ਭੱਜ ਗਿਆ। ਓਕੇ। ਅਤੇ ਮੈਂ ਗੱਡੀ ਵਿੱਚ ਬੈਠਾ, ਉਹਨਾਂ ਨੇ ਗੱਡੀ ਗੁੱਡੀ ਚੰਗੀ ਭੰਨੀ ਮੇਰੀ, ਅਤੇ ਮੈਂ ਸਟਾਰਟ ਕਰਕੇ ਅਤੇ ਮੁੜ ਕੇ ਲੈ ਆਂਦੀ, ਅਤੇ ਬੜੇ ਮਨ ਨੂੰ ਗੁੱਸਾ ਸੀ। ਅਤੇ ਫਿਰ ਉਹ ਬੱਚੀਆਂ ਨੇ ਫੋਨ ਕੀਤਾ, 2-3 ਜਾਣੀਆਂ ਨੇ ਸਾਨੂੰ, ਅਤੇ ਉਹ ਪਹਿਲੇ 2 ਹਫ਼ਤਿਆਂ ਵਿੱਚ 13 ਬੱਚੀਆਂ ਵਾਪਸ ਲਿਆਂਦੀਆਂ ਸੀ ਅਸੀਂ। ਫਿਰ ਉਹਨਾਂ ਦੇ ਵਿਆਹ ਕੀਤੇ, ਕਈ ਕੁਛ ਕੀਤਾ, ਕਿਉਂਕਿ ਘਰ ਵਾਲੇ ਰੱਖਦੇ ਨਹੀਂ ਸੀ ਮੁੜ ਕੇ। ਅਤੇ ਉੱਥੋਂ ਫਿਰ ਅਸੀਂ ਨਿੱਕੇ ਜਿਹੇ ਏਰੀਏ ਵਿੱਚ ਪ੍ਰਚਾਰ ਕਰਨ ਲੱਗ ਪਏ ਕਿ ਆਹ ਚੀਜ਼ ਅਸੀਂ ਦੇਖੀ ਆ। ਕਿਹੜੇ ਏਰੀਏ ਦੀ ਗੱਲ? ਇਹ ਏਰੀਆ ਤਾਂ ਸੀਗਾ ਨੌਰਥ ਦੇ ਵਿੱਚ, ਆਪਣੇ ਉੱਧਰ ਬਰੈਡਫਰਡ ਵੱਲ, ਆਪਣੇ ਡਿਊਜ਼ਬਰੀ। ਓਕੇ। ਪਰ ਉਹ ਬੱਚੀਆਂ 300 ਦਾ ਨੰਬਰ ਤਾਂ ਸੀਗਾ ਜਿੱਦਾਂ ਵੀ 5 ਐ ਸ਼ਹਿਰ ਤੋਂ, 10 ਐ ਸ਼ਹਿਰ ਤੋਂ,
5-6 ਹੈ ਸ਼ਹਿਰ ਤੋਂ। ਹੁਣ ਕਿੰਨੇ ਸ਼ਹਿਰ ਆ ਯੂਕੇ ਦੇ ਵਿੱਚ? ਹੋਰ ਜੇ ਇਹ ਬਰਮਿੰਗਮ ਤੋਂ ਕਿੰਨੀ ਕੁ ਦੂਰ ਹੈ ਇਹ ਏਰੀਆ? ਇਹ ਸੀਗਾ ਬਰਮਿੰਗਮ ਤੋਂ ਕਰੀਬਨ 120 ਮੀਲ 'ਤੇ। ਓਕੇ, ਕਾਫੀ ਦੂਰ ਹੈ। ਕਾਫੀ ਦੂਰ ਸੀ। ਅਤੇ ਫਿਰ ਅਸੀਂ ਬਰਮਿੰਗਮ ਦੇ 'ਚ ਪ੍ਰਚਾਰ ਕਰਨ ਲੱਗੇ ਕਿ ਜਿੱਥੇ ਸਾਡਾ ਐਕਸੈਸ ਸੀ, ਜਿੱਥੇ ਸਾਡਾ ਘਰ ਸੀ, ਵੀ ਚਲੋ ਆਪਾਂ ਲੋਕਲੀ ਪ੍ਰਚਾਰ ਕਰੀਏ। ਲੋਕਲ ਫਿਰ ਹੁੰਦਾ ਸਿਟੀ ਵਾਈਡ ਹੋ ਗਿਆ, ਸਿਟੀ ਵਾਈਡ ਰੀਜਨਲ ਵਾਈਡ ਹੋ ਗਿਆ, ਰੀਜਨਲ ਵਾਈਡ ਫਿਰ ਆਪਣੇ ਕਹਿ ਲਓ ਕਿ ਯੂਕੇ ਵਾਈਡ ਹੋ ਗਿਆ। ਅਤੇ ਉਹ ਇੱਕ ਫਿਰ ਕੇਸ ਸਾਨੂੰ ਆਇਆ ਸੀ 15 ਸਾਲ ਦੀ ਬੱਚੀ ਦਾ, ਉਹ ਘਰੋਂ ਚੱਲ ਗਈ ਸੀ। ਅਸੀਂ 3 ਦਿਨ ਲੱਗੇ ਸੀ ਲੱਭਣ ਨੂੰ, ਲਿਆਂਦੀ ਮੁੜ ਕੇ। ਪਰ ਉਹਦਾ ਜਿਹੜਾ ਫੁੱਫੜ ਸੀ ਉਹ ਕੈਮਰਾਮੈਨ ਸੀ BBC ਦਾ। ਓਕੇ। ਉਹ ਫਿਰ ਕਹਿੰਦਾ ਵੀ ਮੈਂ ਤੁਹਾਨੂੰ ਆਪਣੀ ਹਾਇਰਾਰਕੀ ਨਾਲ ਮੀਟਿੰਗ ਕਰਾਉਂਦਾ, ਇਹ ਬਹੁਤ ਵੱਡੀ ਸੇਵਾ ਆ। ਉਹਨਾਂ ਨੇ ਫਿਰ ਸਾਨੂੰ ਸਾਲ ਫੋਲੋ ਕੀਤਾ। ਫਿਰ ਹੁਣ ਦੁਨੀਆ ਵਾਈਡ ਜਿਹੜਾ ਬਿਲਕੁਲ ਕੰਮ ਚੱਲਦਾ ਆਪਣਾ। ਬਿਲਕੁਲ। ਹੋਰ ਇੰਗਲੈਂਡ ਅਤੇ ਕੈਨੇਡਾ 'ਚ ਇੱਥੇ ਕੋਈ ਡਿਫਰੈਂਸ ਹੈ ਕਿ ਇੱਥੇ ਵੀ ਉਨੇ ਹੀ ਕੇਸਿਸ ਆ ਰਹੇ ਆ, ਉੱਦਾਂ ਦੇ ਕੇਸਿਸ ਆ ਰਹੇ, ਸਿਮਿਲੈਰਿਟੀਜ਼ ਹੈ ਇਹਨਾਂ 'ਚ? ਇਹ ਇੰਗਲੈਂਡ ਦੀ ਅਤੇ ਕੈਨੇਡਾ ਦੀ ਸਿਮਿਲੈਰਿਟੀਜ਼ ਡਿਫਰੈਂਟ ਆ। ਇੰਗਲੈਂਡ ਦੇ ਵਿੱਚ ਸਾਨੂੰ ਗਰੂਮਿੰਗ ਗੈਂਗਸ ਦੀ ਬਹੁਤ ਪ੍ਰੋਬਲਮ ਪਈ ਆ। ਓਕੇ। ਜਿੱਦਾਂ ਕੋਈ 7-8 ਬੰਦੇ ਕਿਸੇ 50-60 ਕੁੜੀਆਂ ਨੂੰ ਕੰਟਰੋਲ ਕਰਦੇ ਆ। ਓਕੇ। ਜਿੱਦਾਂ ਇੱਕ ਸ਼ਹਿਰ ਦੇ 'ਚ ਅਸੀਂ ਕੰਮ ਕੀਤਾ ਸੀਗਾ ਰੋਦਰਮ 2014 ਦੇ ਵਿੱਚ, ਅਤੇ ਅਸੀਂ 3 ਕੁ ਬੱਚੀਆਂ ਦੇ ਨਾਲ ਸੀਗੇ ਇਨਵੋਲਵਡ। ਅਤੇ ਉਹ ਵੀ ਮੈਂ ਤਾਂ ਉਸ ਕੇਸ ਦੇ 'ਚ ਇਨਵੋਲਵ ਹੋਇਆ। ਇੱਕ ਜਰਨਲਿਸਟ ਆ ਟਾਈਮਸ ਪੇਪਰ, ਉਹ ਬਹੁਤ ਮਸ਼ਹੂਰ ਪੇਪਰ ਹੈ ਉੱਥੇ, ਉਹ ਇੰਗਲੈਂਡ ਦੇ ਵਿੱਚ। ਅਤੇ ਉਹ ਐਂਡਰੂ ਨੋਫਕ ਉਹਦਾ ਨਾਂ ਆ, ਉਹ ਗੋਰਾ ਆ। ਉਹ ਲਿਖਦਾ ਹੁੰਦਾ ਸੀ ਟਾਈਮਸ ਦੇ 'ਚ, ਅਵਾਰਡ ਵਿਨਿੰਗ ਜਰਨਲਿਸਟ ਆ ਉਹ। ਓਕੇ। ਉਹਦੇ ਥਰੂ ਮੈਨੂੰ ਉਹ ਕੇਸਾਂ ਦਾ ਪਤਾ ਲੱਗਾ, ਮੈਂ ਉੱਥੇ ਇਨਵੋਲਵ ਹੋਇਆ। ਉਹ ਨਿੱਕਾ ਜਿਹਾ ਸ਼ਹਿਰ ਆ, ਉਹ ਸ਼ਹਿਰ ਦੇ ਵਿੱਚ 1400 ਬੱਚੀ ਦਾ ਬਲਾਤਕਾਰ ਹੋਇਆ ਸੀ ਉਸ ਗੈਂਗ ਦੇ ਨਾਲ। ਹੋਲੀ ਯੈਸ, 1400 ਤੋਂ। ਸੋ ਤੁਸੀਂ ਕਿਸੇ ਨੇ ਵੀ, ਜਿਹੜੀਆਂ ਵੀ ਆਪਾਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ, ਗੱਲਾਂ ਕਰਨੀਆਂ ਸੌਖੀਆਂ। ਤੁਸੀਂ ਜਿਹੜੀ ਵੀ ਮੈਂ ਚੀਜ਼ ਕਹੀ ਤੁਸੀਂ ਗੂਗਲ ਕਰਕੇ ਦੇਖ ਲਿਓ, ਅਤੇ ਉਹਦੇ ਵਿੱਚ ਤੁਹਾਨੂੰ ਜ਼ਿਆਦਾ ਹੀ ਲੱਭੂ ਜਿੰਨੀਆਂ ਮੈਂ ਗੱਲਾਂ ਕਰਕੇ ਗਿਆ। ਸੋ ਉਹ ਕੇਸ ਫਿਰ ਕਾਫੀ UK ਵਾਈਡ ਗੌਰਮੈਂਟ ਤੱਕ ਉਹ ਕੇਸ ਗਿਆ। ਅਤੇ ਫਿਰ ਜਿੱਦਾਂ ਇੱਕ ਸ਼ਹਿਰ ਟੈਲਫਰਡ ਆ, ਉੱਥੇ 1000 ਬੱਚੀ ਦਾ ਬਲਾਤਕਾਰ ਹੋਇਆ। ਅਤੇ ਇੱਦਾਂ ਵੀ ਇੱਕ ਵਾਰੀ ਨਹੀਂ, ਕਈ ਵਾਰੀ ਪਰ 1000 ਬੱਚੀਆਂ ਕੰਟਰੋਲ ਕੀਤੀਆਂ ਹੋਈਆਂ ਸੀ। ਕੋਈ ਸ਼ਹਿਰ ਨਹੀਂ ਇੱਦਾਂ ਦਾ ਬਚਿਆ। ਸੋ ਇਹ ਸੀਗੇ ਬਾਹਰਲੇ ਅਟੈਕ ਆ ਰਹੇ। ਓਕੇ। ਜਿੱਦਾਂ ਵੀ ਬਾਹਰੋਂ ਗਰੂਮ ਹੋ ਰਹੇ। ਜਿਹੜਾ ਮੈਂ ਕੈਨੇਡਾ ਵਿੱਚ ਦੇਖਦਾ ਆ, ਮੈਂ ਘਰਾਂ ਦੇ ਵਿੱਚ ਕੋਈ ਚਾਚਾ ਆ, ਕੋਈ ਤਾਇਆ ਆ, ਕੋਈ ਫੁੱਫੜ ਆ, ਕੋਈ ਮਾਸੜ ਆ, ਕੋਈ ਹੁਣ ਜਿੱਦਾਂ ਹੁਣ ਆਪਾਂ ਆ ਜਿਹੜਾ ਵੈਨਕੂਵਰ ਵਿੱਚ ਕਰਕੇ ਆਏ ਆ, ਨਾਨਾ ਆ। ਓਕੇ। ਸੋ ਪਹਿਲਾ ਕੇਸ ਸਾਨੂੰ ਮੌਂਟਰੀਓਲ ਦੇ ਵਿੱਚੋਂ ਆਇਆ ਸੀਗਾ, ਅਤੇ ਉਹਦੇ ਫੁੱਫੜ ਨੇ, ਸਕੇ ਫੁੱਫੜ ਨੇ, ਉਹ ਬੱਚੀ ਦਾ 6 ਸਾਲ ਤੋਂ 16 ਸਾਲ ਤੱਕ ਉਹਦਾ ਬਹੁਤ ਬੁਰਾ ਹਾਲ ਕੀਤਾ। ਸੋ ਉੱਥੋਂ ਗਾਂਹ ਦੀ ਗਾਂਹ ਜਦੋਂ ਆਪਾਂ ਉਹਦੀ ਵੀਡੀਓ ਬਣਾਈ, ਆਪਾਂ ਮੌਂਟਰੀਓਲ ਗਏ ਹਾਂ, ਉਹਦੀ ਵੀਡੀਓ ਬਣਾਈਆਂ, ਉਹ ਰਿਲੀਜ਼ ਕੀਤੀ ਆ ਕੈਨੇਡਾ ਦੀ ਧਰਤੀ 'ਤੇ। ਫਿਰ ਗਾਂਹ ਦੀ ਗਾਂਹ ਜਿੱਦਾਂ ਲੋਕਾਂ ਨੂੰ ਪਤਾ ਲੱਗੀ ਗਿਆ ਕਿ ਆਪਾਂ ਇਸ ਚੀਜ਼ ਦੇ 'ਚ ਹੈਲਪ ਕਰਦੇ ਹਾਂ। ਦੇयर इज़ अ ਪਲੈਟਫਾਰਮ ਫॉर ਪੀਪਲ ਟੂ ਟੋਕ, ਦੇयर इज़ अ ਪਲੈਟਫਾਰਮ ਵੇ ਪੀਪਲ ਕੈਨ ਸੀਕ ਹੈਲਪ। ਵਾਓ। ਓਕੇ। ਸੋ ਉਹਦੇ ਨਾਲ ਫਿਰ, ਪਰ ਕੈਨੇਡਾ ਦੇ ਵਿੱਚ ਮੈਂ ਗਰੂਮਿੰਗ ਗੈਂਗ ਇੱਕ ਕਹਿ ਲਓ ਕਿ ਇੱਕ ਡੀਲ ਕੀਤੀ ਆ, ਉਹ ਵੀ ਕੈਲਗਰੀ ਦੀ ਧਰਤੀ ਦੇ ਉੱਤੇ। ਅਤੇ ਉਹ ਸੀਗਾ ਸਮਾਲੀਅਨ ਗਰੂਮਿੰਗ ਗੈਂਗ, ਸਮਾਲੀਆ ਤੋਂ ਜਿਹੜੇ ਆਏ। ਹਾਂਜੀ। ਅਤੇ ਹਿਊਮਨ ਟ੍ਰੈਫਿਕਿੰਗ ਉੱਤੇ, ਪਰ ਮੇਨਲੀ it is family related. So I would say 98% of the cases that we have dealt with in the family. Okay. ਬਾਕੀ ਜਿੱਦਾਂ ਮੈਨੂੰ ਪਤਾ ਸੀ ਕਿ 3 ਬੱਚੀਆਂ ਸ਼ੈਰੀਡਨ ਕਾਲਜ ਪੜ੍ਹਦੀਆਂ ਹੁੰਦੀਆਂ ਸੀਗੀਆਂ, ਅਤੇ ਉਹ ਸਟੂਡੈਂਟ ਆਈਆਂ ਹੋਈਆਂ ਸੀਗੀਆਂ, ਅਤੇ ਉਹ ਆਪਣਾ ਜਿੱਦਾਂ ਰਹਿੰਦੀਆਂ ਤਾਂ ਇੱਥੇ ਸੀਗੀਆਂ ਬਰੈਂਪਟਨ ਦੇ ਵਿੱਚ, ਪਰ ਫਰਾਈਡੇ ਰਾਤ ਨੂੰ ਉਹਨਾਂ ਨੇ ਚੱਲ ਜਾਣਾ ਮੌਂਟਰੀਓਲ ਨੂੰ, ਫਿਰ 2 ਦਿਨ ਆਪਣਾ ਸਰੀਰ ਵੇਚਣਾ ਪ੍ਰੋਸਟੀਟਿਊਸ਼ਨ, ਅਤੇ ਫਿਰ ਮੁੜ ਕੇ ਇੱਥੇ ਆਉਣਾ। ਅਤੇ ਇੱਦਾਂ ਦੇ ਕੇਸ ਵੀ ਆਪਾਂ, ਜਿਹੜੇ ਸਟੂਡੈਂਟ ਜ਼ਿਆਦਾ ਹੋ ਜਾਂਦੇ ਆ, ਮਾਇਆ ਹੈ ਨਹੀਂ ਕਿ ਜਾਂ ਕਰਜ਼ੇ ਹੇਠ ਹੋ ਗਏ ਆ, ਫਿਰ ਇੱਦਾਂ ਦੇ ਵੀ ਕੇਸ ਆਪਾਂ ਡੀਲ ਕੀਤੇ ਆ। ਸੋ ਕੈਨੇਡਾ ਦਾ ਅਤੇ ਇੱਥੇ ਕੈਨੇਡਾ ਦਾ ਐਕਚੁਅਲ ਫਿਗਰ ਜਿਹੜਾ ਹੈ ਨਾ, ਤੁਸੀਂ ਉਹ ਗੂਗਲ ਕਰਕੇ ਦੇਖਿਓ, 1 in 3 girls have been sexually abused.
1 in 3 ਸੈਕਸ਼ੂਅਲ ਅਬਿਊਜ਼ ਦਾ ਵੀ ਜੇ ਆਪਾਂ ਦੇਖੀਏ ਇਟਸ ਨਾਟ ਜਸਟ ਸਿੱਧਾ ਬਲਾਤਕਾਰ। ਜੇ ਆਪਾਂ ਕਿਸੇ ਦੇ ਸਰੀਰ 'ਤੇ ਹੱਥ ਲਾਉਂਦੇ ਹਾਂ, ਗਰੋਪਿੰਗ ਕਰਦੇ ਹਾਂ, ਉਹ ਵੀ ਸੈਕਸ਼ੂਅਲ ਅਬਿਊਜ਼ ਹੀ ਆਉਂਦਾ ਆ। ਅਤੇ ਬਲਾਤਕਾਰ ਤਾਂ ਆਉਣਾ ਹੀ ਆਉਣਾ ਆ, ਜਿਹੜਾ ਭੋਗ ਕਰਨਾ ਕਿਸੇ ਨਾਲ। ਸੋ ਜੇ ਆਪਾਂ ਲੈਵਲ ਦੇਖੀਏ ਜਿੱਦਾਂ ਗਰੋਪਿੰਗ ਦਾ ਅਤੇ ਦੂਜੇ ਦਾ, ਅਤੇ ਕਈ ਜਿਹੜੀ ਹੁਣ ਆਪਾਂ ਗੰਦੀਆਂ ਵੀਡੀਓ ਵੀ ਕਿਸੇ ਨੂੰ ਪਾਉਂਦੇ ਹਾਂ ਮਾਈਨਰ ਨੂੰ, ਉਹ ਵੀ ਤਾਂ ਸੈਕਸ਼ੂਅਲ ਅਬਿਊਜ਼ 'ਤੇ 'ਚ ਆਉਂਦਾ। ਪਰ 1 in 3 girls would have suffered some form of sexual harassment, sexual abuse in this country. Just Google the figures. And what's the figures for England? England the population double, and we have 1 in 6 girls. So you are 4 times worse off. Oh. Yeah. ਹੁਣ ਜਿੰਨੇ ਵੀ ਕੇਸ ਆਉਂਦੇ ਆ, ਕੈਨ ਯੂ ਇਮੈਜਨ 10 ਦਿਨ ਮੈਂ ਉਹਨਾਂ ਦੇ ਘਰ ਰਹਿ ਕੇ ਆਇਆ ਜਿੱਥੇ ਉਹਨਾਂ ਨੇ ਹੁਣ ਕੁੜੀ ਵੀ ਬਾਹਰ ਕੱਢ ਦਿੱਤੀ। ਹੁਣ ਨਾਨਾ, ਜੇ ਨਾਨੇ ਨੇ ਕੀਤਾ, ਮਾਂ ਵੀ ਉਹਦੇ ਹੱਥੋਂ ਚੱਲ ਗਈ, ਪੇ ਵੀ, ਮਾਮੇ ਵੀ, ਸਾਰੀ ਫੈਮਿਲੀ ਵੀ, ਸਾਰਾ ਨਾਨਕਾ ਹੀ ਖਤਮ ਹੋ ਗਿਆ। ਕੁੜੀ ਇਕੱਲੀ ਆ, ਕੁੜੀ ਦੀ ਸਪੋਰਟ ਹੈ ਨਹੀਂ ਗੀ, ਕੋਈ ਸਪੋਰਟ ਕਰਨ ਨੂੰ ਤਿਆਰ, ਕੋਈ ਸੁਣਨ ਨੂੰ ਤਿਆਰ ਨਹੀਂ ਗਾ। ਸਾਡੇ ਕਲਚਰ ਵਿੱਚ ਇੱਦਾਂ ਕਿਉਂ ਆ? ਅਗਰ ਕੁੜੀ ਨਾਲ ਕੁਝ ਗਲਤ ਹੋ ਰਿਹਾ, ਕੁੜੀ ਨੂੰ ਹੀ ਕਿਉਂ ਛੱਡ ਦਿੱਤਾ ਜਾਂਦਾ ਬਲਕਿ ਸਪੋਰਟ ਕਰਨ ਲਈ? ਵੀਰਾ ਇਹ ਜਿਹੜਾ ਨਾ, ਉਸ ਕੁੜੀ ਨੂੰ ਮੰਨ ਵੀ ਗਏ ਉਸ ਕੁੜੀ ਦੇ ਕੋਲ ਵੀ ਨਾਨੇ ਨੇ ਗਲਤ ਕੀਤਾ, ਪਰ ਹੁਣ ਤੂੰ ਬੋਲ ਨਾ, ਚੁੱਪ ਕਰ ਜਾ। ਤੂੰ ਕੀ ਚਾਹੁੰਦੀ ਆ ਵੀ ਆਪਾਂ ਨਾਨੇ ਨਾਲ ਨਾ ਬੋਲਾਂਗੇ, ਨਾ ਉੱਧਰ ਜਾਵਾਂਗੇ, ਬਸ ਆਪਾਂ ਇੰਨਾ ਕਰਨਾ, ਪਰ ਆਪਾਂ ਗੱਲ ਨਹੀਂ ਬਾਹਰ ਕੱਢਣੀ ਬਿਕੋਜ਼ ਆਫ ਇੱਜ਼ਤ ਐਂਡ ਔਨਰ ਅਤੇ ਫੈਮਿਲੀ ਦੀ ਸਟੈਂਡਿੰਗ ਵਿਦਇਨ ਦ ਕਮਿਊਨਿਟੀ। ਸੋ ਮੈਂ ਕਦੀ ਕਹਿੰਦਾ, ਇੱਕ ਤਾਂ ਜਿਹੜਾ ਪਰਪਟਰੇਟਰ ਆ, ਭਾਵੇਂ ਨਾਨਾ ਹੋਵੇ, ਮਾਸੜ ਹੋਵੇ, ਜੇ ਹੋਵੇ, ਉਹ ਤੁਹਾਡਾ ਇੱਜ਼ਤ ਲੁੱਟਦਾ, ਤੁਹਾਡੀ ਗੱਲ ਕੁੱਟਦਾ। ਦੂਜੇ ਪਾਸੇ ਜਦੋਂ ਆਪਾਂ ਬੱਚੇ ਨੂੰ ਬੋਲਣ ਨਹੀਂ ਦਿੰਦੇ, ਫਿਰ ਆਪਣੇ ਮਾਂ ਬਾਪ ਵੀ ਆਪਣੀ ਜ਼ਬਾਨ ਗੱਲ ਕੁੱਟਦੇ ਆ ਵੀ ਬੋਲ ਨਹੀਂ ਸਕਦੇ। ਅਤੇ ਜਿਹੜੀ ਫਿਰ ਬਾਅਦ ਦੇ ਵਿੱਚ ਨੌਕ ਔਨ ਇਫੈਕਟ ਹੈਗਾ ਜਿਹੜਾ ਡਿਪਰੈਸ਼ਨ ਆ, ਨੌਕ ਔਨ ਇਫੈਕਟ ਇਹ ਹੈਗਾ ਕਿ ਡਰਿੰਕ ਐਂਡ ਐਲਕੋਹਲ, ਡਰੱਗ ਅਬਿਊਜ਼, ਐਂਡ ਦੈਟ ਇਜ਼ ਵਾਈ ਯੂ ਆਰ ਸੀਇੰਗ ਦ ਰਾਈਜ਼ ਆਫ ਐਲਕੋਹਲ ਅਬਿਊਜ਼ ਐਂਡ ਡਰੱਗ ਅਬਿਊਜ਼ ਥਰੂ ਆਊਟ ਕੈਨੇਡਾ. People are struggling mentally. And they will have some sort of incident. If you are sexually abused as a young child, you're 3 times likely to be an alcoholic abuse. You're 3 times likely to be drugs ਦੇ ਵਿੱਚ. You're 3 times likely to commit suicide. ਹੋਰ ਇਹਦੇ ਚਾਂਸਸ ਵੀ ਜ਼ਿਆਦਾ ਤੁਸੀਂ ਬਾਹਰ ਸੋਸਾਇਟੀ 'ਚ ਜਾ ਕੇ ਵੀ ਬੁਲੀ ਕਰੋ। Yes, you can be bullied. Because ਤੁਹਾਡੀ low self esteem, also bad behavior becomes one big problem. ਜੇ ਤੁਹਾਡੇ ਹੁਣ ਪਰਿਵਾਰਕ ਤੌਰ 'ਤੇ ਮੈਂਬਰ ਨਹੀਂ ਤੁਹਾਡੀ ਇੱਜ਼ਤ ਲੁੱਟ ਲਈ ਤਾਂ ਫਿਰ ਬਾਹਰ ਆਪਣਾ ਸਰੀਰ ਦੇਣਾ ਕੋਈ ਪ੍ਰੋਬਲਮ ਨਹੀਂ ਗੀ। You know what I mean? So ਇਹ ਬਹੁਤ ਜ਼ਿਆਦਾ ਦੁੱਖ ਲੱਗਦਾ ਬਿਕੋਜ਼ ਜਿਹੜੀ ਸਾਡੀ ਸਟੈਂਡਿੰਗ ਆ ਕਮਿਊਨਿਟੀ ਦੇ ਵਿੱਚ, ਜਾਂ ਸਾਡੇ ਗੁਰੂ ਪਿਤਾ ਆ, ਆਪਣੀ ਮਰਿਆਦਾ ਆ, ਆਪਣੀ ਗੁਰੂ ਮਹਾਰਾਜ 10ਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ 'ਤੇ ਇਹ ਕਹਿ ਰਿਹਾ ਕਿ ਸੁਪਨੇ ਵਿੱਚ ਵੀ ਸਾਨੂੰ ਦੂਸਰੀ ਔਰਤ ਦੇ ਮੰਜੇ 'ਤੇ ਨਹੀਂ ਹੋਣਾ ਚਾਹੀਦਾ। ਸਾਡਾ ਕੈਰੈਕਟਰ ਇੰਨਾ ਹਾਈ ਆ। ਵਰਲਡ ਵਾਈਡ ਜੇ ਆਪਾਂ ਦੇਖੀਏ ਆਪਣੇ ਜੰਗਾਂ ਦੇ ਯੁੱਧਾਂ ਦੇ ਵਿੱਚ ਅਤੇ ਕਿਸੇ ਔਰਤ ਨੂੰ ਆਪਾਂ ਹੱਥ ਨਹੀਂ ਸੀ ਲਾਇਆ, ਰਿਸਪੈਕਟ ਕੀਤੀ ਆ, ਰੈਕੋਰਡ ਹੈ ਸਿੰਘਾਂ ਦਾ, ਰੈਕੋਰਡ ਆ। ਅਤੇ ਜੇ ਹੁਣ ਆਪਾਂ ਘਰਾਂ ਵਿੱਚ ਦੇਖਦੇ ਹਾਂ, ਉਹੀ ਸਿੰਘ ਅੱਜ ਕਿਹੜੇ ਪਾਸੇ ਤੁਰ ਪਏ? ਉਹੀ ਸਾਰੀ ਦੁਨੀਆ ਦੀ ਔਰਤਾਂ ਬਚਾ ਕੇ ਅਸੀਂ ਆਪਣੀ ਔਰਤਾਂ, ਆਪਣੀ ਬੱਚਿਆਂ ਦੇ ਨਾਲ ਗਲਤ ਕਰ ਰਹੇ ਹਾਂ। ਇੱਕ ਚੀਜ਼ ਮੈਂ ਇੱਥੇ ਕੇਸ ਸੀਗਾ, ਹਾਂਜੀ ਸੌਰੀ, ਇੱਕ ਕੇਸ ਸੀਗਾ ਇੱਥੇ, ਅਸੀਂ 4 ਸਾਲ ਪਹਿਲੋਂ ਆਏ ਹਾਂ। ਬੱਚੀ ਹੁਣ ਮੈਂ ਕਿਹਾ 17-18 ਸਾਲ ਦੀ ਆ। ਉਹ ਬੜੀ ਇੱਕ ਕੀਰਤਨੀ ਫੈਮਿਲੀ ਸੀਗੀ। ਓਕੇ, ਬਹੁਤ ਮਸ਼ਹੂਰ ਫੈਮਿਲੀ, ਜਥੇ ਦੇ ਨਾਲ ਬਿਲੋਂਗ ਕਰਦੀ ਆ। ਓਕੇ। ਅਤੇ ਜਦੋਂ ਉਹਦੇ ਸਕੇ ਭਰਾ ਨੇ ਉਹਦੇ ਨਾਲ ਕੀਤਾ ਸੀ, ਅਤੇ ਮਾਂ ਬਾਪ ਨੇ ਕੁੜੀ ਬਾਹਰ ਕੱਢ ਦਿੱਤੀ, ਮੁੰਡਾ ਨਹੀਂ ਕੱਢਿਆ। ਅਤੇ ਕੁੜੀ ਫਿਰ ਤੈਨੂੰ ਪਤਾ, ਜਦੋਂ ਹੁਣ ਕੁੜੀ ਦਾ ਕੋਈ ਸਹਾਇਕ ਹੈ ਨਹੀਂਗਾ, ਫਿਰ ਜਿਹਨੇ ਉਹਦੀ ਸਪੋਰਟ ਕੀਤੀ ਉਹਨੇ ਵੀ ਇੱਦਾਂ ਹੀ ਕੀਤਾ। ਉਹ ਹੌਲੀ ਹੌਲੀ ਕੁੜੀ ਹੈ ਨਾ, ਜਦੋਂ ਸਾਨੂੰ ਮਿਲੀ ਆ, ਅਤੇ ਉਹ ਕੁੜੀ ਬੰਦਿਆਂ ਨੂੰ ਇੰਨੀ ਹੇਟ ਹੋ ਗਈ, ਉਹ ਇੱਕ I hope I can say this word, but ਉਹ ਲੈਸਬੀਅਨ ਬਣ ਗਈ, ਬੰਦਿਆਂ ਨੂੰ ਇੰਨੀ ਹੇਟ ਕਰਦੀ। ਅਤੇ ਜਦੋਂ ਉਹਨੇ ਸਾਨੂੰ ਨਾਂ ਦੱਸੇ ਕਿ ਮੇਰਾ ਫੁੱਫੜ ਆ, ਮੇਰਾ ਚਾਚਾ ਆ, ਮੇਰਾ ਤਾਇਆ, ਸਾਰੇ ਪਰਮੰਨੇ ਬੰਦੇ ਸੀਗੇ ਕਮਿਊਨਿਟੀ ਦੇ ਜਿਹੜੇ ਅਸੀਂ ਜਾਣਦੇ, ਜਿਹੜੇ ਕੀਰਤਨੀ ਕੈਨੇਡਾ ਵਿੱਚ। ਫਿਰ ਚਲਾਕੀ ਉਹਦੇ ਨਾਲ ਇੱਦਾਂ ਕੀਤੀ, ਉਹਨੇ ਕੇਸ ਕਰ ਦਿੱਤਾ ਆਪਣੇ ਭਰਾ 'ਤੇ
ਓਕੇ। ਚਲਾਕੀ ਉਹਦੇ ਨਾਲ ਇੱਦਾਂ ਕੀਤੀ, ਮਾਂ ਬਾਪ ਨੇ ਕੋਈ ਮਾਸੀ ਮੂਸੀ ਰਲ ਕੇ ਤੇ ਉਹਨੂੰ ਕਹਿੰਦੇ ਤੂੰ ਇੰਗਲੈਂਡ ਚੱਲ ਜਾ ਵੀ ਹੌਲੀਡੇ ਲਈ। ਉੱਥੋਂ ਉਹਦਾ ਪਾਸਪੋਰਟ ਗਾਇਬ ਕਰ ਦਿੱਤਾ। ਇੱਧਰੋਂ ਕੇਸ ਖਤਮ ਹੋ ਗਿਆ। ਇਫ ਯੂ ਡੋਂਟ ਹੈਵ ਅ ਵਿਕਟਮ ਯੂ ਡੋਂਟ ਹੈਵ ਅ ਕ੍ਰਾਈਮ, ਹੈ ਨਾ। ਅਤੇ ਇਟਸ ਅ ਵੈਰੀ ਵੈਰੀ ਸਕੇਰੀ ਵਰਲਡ। ਗੰਦ, ਕਲਯੁਗ, ਘੋਰ ਕਲਯੁਗ ਆ ਕਹਿ ਲਓ। ਮੈਂ ਐਕਚੁਅਲੀ ਤੁਹਾਡੀ ਇਹ ਗੱਲ ਦੱਸਣ ਤੋਂ ਪਹਿਲਾਂ ਜਿਹੜਾ ਮੈਂ ਕੁਐਸਚਨ ਕਰਨ ਲੱਗਾ ਸੀਗਾ, ਹਾਂਜੀ, ਉਹ ਐਕਚੁਅਲੀ ਤੁਸੀਂ ਫਿਰ ਵੀ ਉਹਦਾ ਆਨਸਰ ਦੇ ਦਿੱਤਾ। ਮੇਰਾ ਕੁਐਸਚਨ ਇਹ ਸੀਗਾ ਕਿ ਇਹ ਜ਼ਿਆਦਾਤਰ ਜਿਹੜੇ ਕੇਸਿਸ ਆ ਉਹਨਾਂ 'ਚ ਆ ਰਹੇ ਆ ਜਿਹੜੇ ਸਿੱਖੀ ਤੋਂ ਦੂਰ ਹੋ ਰਹੇ ਆ, ਬਾਬੇ ਨਾਨਕ ਦੀ ਬਾਣੀ ਤੋਂ ਦੂਰ ਹੋ ਰਹੇ ਨੇ, ਜਾਂ ਫਿਰ ਇਹ ਸਾਰੇ ਕੁਛ ਇਨਵੋਲਵਡ ਆ। ਪਰ ਇਹ ਦੇਖ ਕੇ ਸੁਣ ਕੇ ਇੰਨਾ ਮਨ ਖਰਾਬ ਹੋ ਰਿਹਾ ਕਿ ਜਿਹੜੇ ਗੁਰਮਤ ਦੇ ਵਿੱਚ ਗੁਰਮੁਖੀ ਪੜ੍ਹ ਵੀ ਰਹੇ ਨੇ, ਜਥੇ ਵਿੱਚ ਵੀ ਨੇ, ਕੀਰਤਨ ਵੀ ਸੁਣ ਰਹੇ ਨੇ, ਉਹ ਵੀ ਇਫੈਕਟ ਹੋ ਰਹੇ ਨੇ। ਵੀਰਾ ਦੇਖ, ਮੈਂ ਦੇਖਿਆ ਜਿਹੜੇ ਬੰਦੇ ਹੈ ਨਾ, ਜਿੱਦਾਂ ਜਿਹੜੇ ਬੰਦੇ ਇੱਦਾਂ ਦੇ ਕੰਮ ਕਰਦੇ ਆ, ਜ਼ਿਆਦਾ ਉਹ ਸੱਚ ਦੇ ਕੱਪੜਿਆਂ ਵਿੱਚ ਆਉਂਦੇ ਆ। ਕਿ ਸੱਚ ਦੇ ਕੱਪੜਿਆਂ 'ਚ ਲੁਕਣਾ ਬਹੁਤ ਸੌਖਾ ਆ। ਤੁਹਾਡੇ 'ਤੇ ਸ਼ੱਕ ਕੌਣ ਕਰੂਗਾ? ਹੁਣ ਇੱਕ ਕੇਸ ਕੀਤਾ ਸੀ ਇੱਥੇ, ਉਹ ਗੁਰਦੁਆਰੇ ਨੇ ਕਦੀ ਸਾਨੂੰ ਸਟੇਜ ਨਹੀਂ ਦਿੱਤੀ ਇੱਥੇ ਬਰੈਂਪਟਨ ਦੇ ਵਿੱਚ। ਓਕੇ। ਕਿਉਂਕਿ ਉਹਨਾਂ ਦਾ ਪ੍ਰਧਾਨ ਰਹਿ ਚੁੱਕਿਆ ਉਹ। ਹਾਂ, ਇੰਟਰਸਟਿੰਗ। ਇੱਥੇ ਤਾਂ ਹੀ ਗੱਲ ਵੀਰਾ ਮੈਨੂੰ ਚੇਤਾ, ਕੁੜੀ ਨੇ ਮੈਨੂੰ ਦੱਸਿਆ, ਅਤੇ ਇਹ ਕੋਰਟ ਦੇ ਵਿੱਚ ਵੀ ਗੱਲ ਆਈ ਸੀਗੀ। ਕੁੜੀ ਕਹਿੰਦੀ ਸੀਗੀ ਜਦੋਂ 10 ਕੁ ਸਾਲ ਦੀ ਸੀ, ਉਹਦਾ ਬਾਪ ਉਹਨੂੰ ਕਹਿੰਦਾ ਕਿ ਮੈਂ ਆ ਤੇਰੇ ਨਾਲ ਛੇਕਣ ਲਈ ਵਾਰੀ ਕਰਨਾ, ਕਿਉਂਕਿ ਕੱਲ੍ਹ ਨੂੰ ਮੈਂ ਅੰਮ੍ਰਿਤ ਛਕਣਾ। ਹਾਊ ਡਜ਼ ਦੈਟ ਮੇਕ ਸੈਂਸ? ਅਤੇ ਕੁੜੀ ਕਹਿੰਦੀ ਆਈ ਵਾਜ਼ ਵੈਰੀ ਹੈਪੀ, ਕੁਛ 6 ਸਾਲ ਤੋਂ ਤਾਂ ਹੁੰਦਾ ਸੀ ਕਿ ਦਿਸ ਇਜ਼ ਗੋਇੰਗ ਟੂ ਬੀ ਦ ਲਾਸਟ ਟਾਈਮ ਦਿਸ ਇਜ਼ ਹੈਪਨਿੰਗ। ਓਕੇ, ਓਕੇ। ਹੀ ਟੁਕ ਅੰਮ੍ਰਿਤ ਐਂਡ ਕੈਰੀਡ ਔਨ ਡੂਇੰਗ ਦ ਸੇਮ ਥਿੰਗ। It's a human malfunction within the head. And a lot of people hide under the guise of ਸੱਚ ਦੇ ਕੱਪੜੇ। ਜਿੱਦਾਂ ਉਹ ਸ਼ਬਦ ਆਉਂਦਾ ਬਨਾਰਸ ਕੇ ਠੱਗ, ਵੀ ਜਿਹੜੇ ਜਿੰਨੇ ਬਨਾਰਸ ਨੂੰ ਜਾਂਦੇ ਆ ਸਾਰੇ ਸੰਤ ਤਾਂ ਨਹੀਂ ਗਏ। ਬਿਲਕੁਲ। ਹੁਣ ਜੇ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਤੁਸੀਂ ਵੀ ਗਏ ਆ, ਅਸੀਂ ਵੀ ਗਏ ਹਾਂ, ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਅਤੇ ਆਪਾਂ ਉੱਦਾਂ ਹੀ ਥੋੜ੍ਹਾ ਕੱਪੜੇ ਲਾ ਕੇ ਰੱਖ ਦਈਦੇ ਆ, ਤਾਂ ਆਪਣਾ ਸਮਾਨ ਲਾ ਕੇ ਰੱਖਦੇ ਇਸ਼ਨਾਨ ਕਰਕੇ। ਆਪਾਂ ਕਿਸੇ ਨੂੰ ਕਹਿੰਦੇ ਰਾਖੀ ਰੱਖੋ, ਕਿਉਂਕਿ ਜੇ ਨਾ ਕੋਈ ਰਾਖੀ ਰੱਖਣ ਵਾਲਾ ਤਾਂ ਯੂ ਵੋਂਟ ਸੀ ਜੋ ਕੱਪੜੇ ਅਗੇਨ। ਬਿਲਕੁਲ। ਅਤੇ ਜੇ ਉੱਦਾਂ ਦੇ ਸਥਾਨ 'ਤੇ, ਸੱਚ ਦੇ ਸਥਾਨ 'ਤੇ ਇੱਦਾਂ ਦੇ ਬੰਦੇ ਵੱਸਦੇ ਆ, ਤਾਂ ਸਾਡੇ ਗੁਰੂ ਘਰਾਂ ਵਿੱਚ ਵੀ ਹੈਗੇ ਆ। ਅਨਫੋਰਚੁਨੇਟਲੀ ਹੁਣ ਜਿਹੜਾ ਆਪਾਂ ਸੰਤ ਲਾ ਲਓ, ਜਿਹੜਾ ਆਪਾਂ ਅਖੌਤੀ ਸੰਤ ਸੀ, 12 ਸਾਲ ਸਾਰੀ ਗੇਮ ਤਾਂ ਉਹੀ ਖੇਡੀ ਆ ਕਿ ਮੈਂ ਆਈ ਐਮ ਸਪਿਰਿਚੁਅਲ, ਆਈ ਐਮ ਦਿਸ, ਆਈ ਐਮ ਦੈਟ। ਕਈ ਬੰਦੇ ਸਿੱਖੀ ਦੇ ਨਾਲ ਲਾਏ ਵੀ ਆ, ਉਹ ਮੰਨਣ ਨੂੰ ਤਿਆਰ ਨਹੀਂ ਸੀ ਇਹ ਸਾਡਾ ਬਾਬਾ ਇੱਦਾਂ ਨਹੀਂ ਕਰ ਸਕਦਾ। ਇਹ ਬੜੀ ਵੱਡੀ ਪ੍ਰੋਬਲਮ ਹੈ। ਯੈਸ, ਆਈ ਜਸਟ ਹੇਟ ਦਿਸ ਫॉर ਸਮ ਰੀਜ਼ਨ। ਕੋਈ ਵੀ ਆ, ਇੱਕ ਬੰਦਾ, ਇੱਕ ਇਨਸਾਨ ਆ, ਉਹ ਸਭ ਕੁਛ ਨਹੀਂ ਹੈ। ਮਹਾਰਾਜ ਤੋਂ ਵੱਡਾ ਨਹੀਂ ਹੋਣ ਲੱਗਾ। ਹੋਰ ਇੱਦਾਂ ਹੋ ਹੀ ਨਹੀਂ ਸਕਦਾ ਕਿ ਇੱਕ ਇਨਸਾਨ ਕੁਛ ਕਿਸੇ ਤਰੀਕੇ ਨਾਲ ਕੋਈ ਚੀਜ਼ ਉਹਦੀ ਕੋਈ ਲਿਮਿਟਸ ਹੋ ਸਕਦੀ। ਇਨਸਾਨ ਹੈ, ਉਹਦੀ ਕੋਈ ਲਿਮਿਟਸ ਨਹੀਂ ਹੈ। ਇਹ ਬਹੁਤ ਵੱਡੀ ਪ੍ਰੋਬਲਮ ਆ। ਇਹ ਬਹੁਤ ਜਗ੍ਹਾ ਮੈਂ ਦੇਖ ਲਈ ਆ, ਤੁਸੀਂ ਮੰਨੋਗੇ। ਮੈਂ ਹੁਣ ਦਿਲ ਖੋਲ੍ਹ ਹੀ ਲਵਾਂ। ਹਾਂਜੀ। ਇੱਕ ਟਾਈਮ 'ਤੇ ਮੈਂ ਬਰੈਂਪਟਨ ਰਹਿੰਦਾ ਸੀਗਾ, 2016 ਦੀ ਗੱਲ ਹੈ। ਹਾਂਜੀ। ਕੁਛ ਮਹੀਨਿਆਂ 'ਚ ਮੈਂ ਇੰਨਾ ਪਰੇਸ਼ਾਨ ਹੋ ਗਿਆ, ਮੈਂ ਵੌਨ ਮੂਵ ਹੋ ਗਿਆ। ਮੈਂ ਕਿਹਾ ਮੈਂ ਪੰਜਾਬੀਆਂ ਵਿੱਚ ਹੀ ਨਹੀਂ ਰਹਿਣਾ ਜੀ। ਪੈਸੇ ਮਰੇ, ਹੋਰ ਕਈ ਚੀਜ਼ਾਂ ਹੋਈਆਂ, ਗਲਤ ਟਰੀਟਮੈਂਟਸ, ਗਲਤ ਵਿਵਹਾਰ ਜੀ। ਫਿਰ ਜਦੋਂ ਮੈਂ ਥੋੜ੍ਹਾ ਸਪਿਰਿਚੁਅਲੀ ਵੀ ਅੱਗੇ ਜਾਣਾ ਚਾਹਿਆ, ਉੱਥੇ ਜਾ ਕੇ ਮੈਂ ਕੁਛ ਐਸੀਆਂ ਚੀਜ਼ਾਂ ਓਬਜ਼ਰਵ ਕੀਤੀਆਂ, ਹੋਰ ਮਨ ਟੁੱਟ ਗਿਆ। ਮੈਂ ਕਿਹਾ ਹੁਣ ਤਾਂ ਮੈਂ ਰਹਿਣਾ ਹੀ ਨਹੀਂ ਹੈ। ਮਤਲਬ ਤੁਸੀਂ ਚੋਲੇ ਦੇ ਉੱਤੇ ਚੋਲਾ ਪਾਉਣ ਨੂੰ ਤਿਆਰ ਹੋ ਕਿ ਸੁੱਚਾ ਮੈਂ, ਪਰ ਇਫ ਯੂ ਡੋਂਟ ਨੋ ਕਿ ਤੁਹਾਨੂੰ ਇੱਕ ਬੰਦੇ ਨੂੰ ਟਰੀਟ ਕਿੱਦਾਂ ਕਰਨਾ, ਵਾਟਸ ਦ ਪੁਆਇੰਟ? ਦੇयर ਇਜ਼ ਅ ਸ਼ਬਦ, ਮਨ ਮੈਲਾ ਸਭ ਕੁਛ ਮੈਲਾ। ਜੇ ਪਿੰਡਾ ਧੋਨੇ ਆ, ਇਹਦਾ ਮਤਲਬ ਇਹ ਤਾਂ ਨਹੀਂ ਮਨ ਸਾਫ਼ ਹੋ ਗਿਆ। ਬਿਲਕੁਲ। ਹੁਣ ਆਪਾਂ ਰੋਜ਼ ਪੜ੍ਹਦੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਧੋਏ ਪਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਕੇ ਨਾਵੇਂ ਕੇ ਰੰਗ। ਇਹ ਜਿਹੜੀ ਆਪਣੀ ਇੱਕ ਸ਼ੋਅ ਆ ਕਿ ਹਾਊ ਮੈਂ ਕਿਸੇ ਕਮਿਊਨਿਟੀ ਵਿੱਚ ਵਿਚਰਨਾ, ਤਾਂ ਹਾਊ ਆਈ ਐਮ ਗੋਇੰਗ ਟੂ ਗਰੂਮ। ਜੇ ਮੈਂ ਹੁਣ ਚੰਗੀ ਪੋਜੀਸ਼ਨ ਦੇ 'ਚ ਹੋਵਾਂ ਤਾਂ ਟਰਸਟ ਹੁੰਦਾ। ਆਈ ਡੋਂਟ ਹੈਵ ਟੂ ਬ੍ਰੇਕ ਡਾਊਨ ਐਨੀ ਬੈਰੀਅਰਸ ਵਿਦ ਐਨੀਵਨ। ਠੀਕ ਹੈ ਨਾ।
ਲੋਕੀ ਆਮ ਬਹਿੰਦੇ। ਹੁਣ ਜਿਹੜਾ ਕੋਈ ਜ਼ਿਆਦਾ ਵਨਰੇਬਲ ਹੋਊਗਾ, ਵਨਰੇਬਿਲਿਟੀ ਹੋਊਗੀ, ਉਹਦੀ ਘਰ ਦੀ ਕੋਈ ਪ੍ਰੋਬਲਮ ਹੋਊਗੀ, ਕੁਛ ਹੋਊਗੀ, ਜਦੋਂ ਮੈਂ ਮਿੱਠੀਆਂ ਗੱਲਾਂ ਕਰਨੀਆਂ ਤਾਂ ਓਬਵੀਅਸਲੀ ਉਹਨੇ ਖੁੱਲ੍ਹ ਜਾਣਾ, ਹੋਰ ਖੁੱਲ੍ਹੀਆਂ ਕਰ ਦੇਣੀਆਂ। ਦੈਟ ਮੇਕਸ ਅ ਮੋਰ ਓਪਨ, ਹੈ ਨਾ। ਹੁਣ ਜਦੋਂ ਆਪਾਂ ਅਰਦਾਸ ਕਰਾਉਣੀ ਆ, ਹੁਣ ਇਹ ਵੀ ਤਾਂ ਬਹੁਤ ਵੱਡੀ ਪ੍ਰੋਬਲਮ ਹੈ। ਗੁਰੂ ਮਹਾਰਾਜ ਤਾਂ ਕਹਿੰਦਾ ਤੁਸੀਂ ਆਪ ਅਰਦਾਸ ਕਰੋ, ਪਿਤਾ ਦੇ ਮੂਹਰੇ ਆਪ ਅਰਦਾਸ ਕਰੋ। ਬਿਲਕੁਲ। ਹੁਣ ਅਸੀਂ ਕਹਿੰਦੇ ਹਾਂ ਕਿਉਂਕਿ ਸਾਡੇ ਵਿੱਚ ਕੋਈ ਡਿਫੀਸ਼ੀਐਂਸੀ ਆ, ਸਾਡੀ ਅਰਦਾਸ ਸੁਣੂ ਮਹਾਰਾਜ, ਅਸੀਂ ਫਿਰ ਕਿਸੇ ਕੋਲ ਜਾਣਾ ਅਰਦਾਸ ਕਰਾਉਣ, $100 ਹੱਥ, ਉਹ $100 ਨਾਲੇ $100 ਦੇਣਾ, ਨਾਲੇ ਆਪਣਾ ਦਿਲ ਖੋਲ੍ਹਣਾ, ਅਤੇ ਨਾਲੇ ਉਹਨੂੰ ਸਾਰਾ ਪਤਾ ਲੱਗਣਾ ਸਾਡੇ ਬਾਰੇ। ਐਕਚੁਅਲੀ ਜਿਹਦਾ ਆਪਾਂ ਦਿਨ ਮਨਾਉਂਦੇ ਹਾਂ ਨਾ, ਗੁਰੂ ਨਾਨਕ ਪਾਤਸ਼ਾਹ ਦਾ, ਹਾਂਜੀ, ਉਹਨੇ ਤਾਂ ਵਿਚੋਲਾ ਰੱਖਿਆ ਹੀ ਨਹੀਂ ਵਿੱਚ। ਬਹੁਤ ਸਹੀ। ਸਾਡੀ ਪ੍ਰੋਬਲਮ ਇਹ ਆ ਕਿ ਜਿਹੜਾ ਸਾਨੂੰ ਉਹਦੇ ਨਾਲ ਜੋੜਦਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ, ਉਂਗਲੀ ਕਰਤਾ, ਅਸੀਂ ਉਹ ਉਂਗਲੀ ਵਾਲ ਦੇ ਨਾਲ ਜੁੜ ਜਾਂਦੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਜੁੜੇ। ਬਿਲਕੁਲ। then this person can do anything it likes. Now I'm saying not sexual grooming, but financial grooming ਬਹੁਤ ਹੁੰਦੀ ਆ। ਇੱਕ ਹੈਗਾ ਸੀ ਇੱਕ ਇੱਦਾਂ ਦਾ ਹੀ ਠੱਗ ਹੀ ਕਹੂੰਗਾ ਮੈਂ ਉਹਨੂੰ, ਅਤੇ ਉਹਨੇ ਬਹੁਤ ਵੱਡੀ ਪੱਧਰ 'ਤੇ ਉਹ 3D ਉਹਨੇ ਫਿਲਮ ਬਣਾਉਣੀ ਸੀਗੀ ਮਾਤਾ ਸਾਹਿਬ ਕੌਰ 'ਤੇ। ਓਕੇ, ਅੱਛਾ। ਅਤੇ ਮਾਤਾ ਸਾਹਿਬ ਕੌਰ 'ਤੇ ਉਹਨੇ ਬਣਾਉਣੀ ਸੀ, ਅਤੇ 3-4 ਸਾਲ ਪਹਿਲੋਂ ਹੀ ਉਹਦਾ ਪ੍ਰੋਗਰਾਮ ਸਟਾਰਟ ਹੋ ਗਿਆ। ਅਤੇ ਵੀ ਪ੍ਰੋਜੈਕਟ ਇੱਦਾਂ ਆ, ਅਤੇ ਜਦੋਂ ਆਪਾਂ ਫਾਈਨੈਂਸ਼ਲੀ ਆਪਾਂ ਫਿਲਮ ਦੇ ਪੈਸੇ ਹੋ ਗਏ, ਉਸ ਫਿਲਮ ਤੋਂ 'ਚੋਂ ਇੰਨੇ ਪੈਸੇ ਆਉਣਗੇ, ਫਿਰ ਆਪਾਂ ਬਾਬਾ ਦੀਪ ਸਿੰਘ 'ਤੇ ਬਣਾਵਾਂਗੇ, ਇੱਥੇ ਬਣਾਵਾਂਗੇ, ਉੱਥੇ ਦਿਸ ਇਜ਼ ਦ ਨਿਊ ਵੇ ਆਫ ਐਜੂਕੇਟਿੰਗ ਦ ਮੈਸਿਸ। ਕਾਕੇ ਦ ਸਕਸੈਸ ਆਫ ਕਹਿ ਲਓ 4 ਸਾਹਿਬਜ਼ਾਦੇ ਅਤੇ ਬੰਦੇ ਬਹਾਦਰ ਦੀ ਜਿਹੜੀ ਉਹ ਬਾਲੀਵੁੱਡ ਤੋਂ ਮੂਵੀ ਆਈ ਸੀ, ਵਿਚ ਅ ਗੁੱਡ ਆਈਡੀਆ, ਹੈ ਨਾ। ਐਂਡ ਐਵਰੀਬody ਵਾਂਟਸ ਅ ਨਿਊ ਵੇ ਆਫ ਪ੍ਰਚਾਰ। But to make that film, you need thousands of dollars, pounds ਕਹਿ ਲਓ। ਅਤੇ ਉਹਨੇ ਸੇਵਾ ਦਾਤ 'ਤੇ ਕਿਸੇ ਨੇ ਆਪਣੇ ਘਰ ਨੂੰ ਰੀਮੋਰਗੇਜ ਕਰ ਦਿੱਤਾ, ਕਿਸੇ ਨੇ ਆਪਣਾ ਸੋਨਾ ਵੇਚ ਕੇ ਦੇ ਦਿੱਤਾ, ਕਿਸੇ ਨੇ ਕੁਛ ਦਿੱਤਾ। ਹੁਣ ਬੰਬੇ ਬੈਠਾ ਕਿਸੇ ਕੋਠੀ ਵਿੱਚ, took all the money। ਫਿਲਮ ਕਦੇ ਵੀ ਨਹੀਂ ਬਣੀ। ਫਿਲਮ ਉੱਦਾਂ ਹੀ ਨਹੀਂ ਚੱਲਣ ਦਿੱਤੀ, ਬਿਕੋਜ਼ he didn't have the permission from ਸ਼੍ਰੋਮਣੀ ਪ੍ਰਬੰਧਕ ਕਮੇਟੀ। ਹੁਣ ਸ਼੍ਰੋਮਣੀ ਪ੍ਰਬੰਧਕ ਕਮੇਟੀ ਜਦੋਂ ਆਪਾਂ ਕਿਸੇ ਸ਼ਹੀਦ 'ਤੇ ਬਣਾਉਣੀ ਆ, ਜਾਂ ਆਪਾਂ ਆਪਣੇ ਗੁਰੂ ਸਾਹਿਬਾਂ 'ਤੇ ਬਣਾਉਣੀ, ਫਿਰ ਆਪਾਂ ਨੂੰ ਆਪਣੀ ਮੇਨ ਬਾਡੀ ਦੀ ਪਰਮਿਸ਼ਨ ਤਾਂ ਲੈਣੀ ਪਊਗੀ, ਹੈ ਨਾ। ਅਤੇ ਐਂਡ ਇਫ ਯੂ ਹੈਵ ਦ ਬੈਕਿੰਗ ਆਫ ਦੀ ਅਕਾਲ ਤਖਤ ਸਾਹਿਬ, ਦੈਨ ਓਬਵੀਅਸਲੀ ਉਹਦੀ ਤਾਂ ਉੱਦਾਂ ਹੀ ਪ੍ਰਮੋਸ਼ਨ ਹੋ ਜਾਂਦੀ। ਓਕੇ, ਠੀਕ ਹੈ। ਅਤੇ ਬਸ ਇਹ ਅਸੀਂ ਇੱਕ ਸ਼ਹਿਰ ਆ ਸਕਾਟਲੈਂਡ, ਉੱਥੇ ਗਏ ਆਪਣੇ ਸੇਵਾਦਾਰਾਂ ਦੇ ਨਾਲ, ਸਾਡੇ ਲੈਕਚਰ ਸੀ ਉੱਥੇ ਸਾਨੂੰ 3-4 ਫੈਮਲੀਆਂ ਮਿਲੀਆਂ ਜਿਹੜੀਆਂ ਬੀਨ ਕੌਨਡ ਬਾਈ ਹਿਮ, ਅਤੇ ਘਰਾਂ ਵਿੱਚ ਵੀ ਕਲੇਸ਼ ਪੈ ਗਈ। ਓਕੇ। ਹੁਣ ਤੁਹਾਡੇ ਘਰਾਂ ਵਿੱਚ ਕਲੇਸ਼ ਪੈ ਗਈ, ਉਹ ਤਾਂ ਆਰਾਮ ਦੇ ਨਾਲ ਧੁੱਪ ਸੇਕਦਾ ਉੱਤੇ ਬੰਬੇ, ਹਾਈ ਕਲਾਸ, ਯੂ ਨੋ। ਸੋ ਦੇਰ ਅ ਫਾਈਨੈਂਸ਼ੀਅਲ ਗਰੂਮਰਸ। ਅਤੇ ਕੀ ਇਹ ਫਿਲਮ ਹੁਣ ਉਹਦੇ ਕੋਲ ਕੀ ਇਹ ਬਣਨਾ ਕਿ ਕਿਉਂਕਿ ਮੈਨੂੰ SGPC ਜਾਂ ਅਕਾਲ ਤਖਤ ਤੋਂ ਪਰਮਿਸ਼ਨ ਨਹੀਂ ਮਿਲੀ, ਇਸ ਲਈ ਨਹੀਂ ਬਣ ਰਹੀ? ਹਾਂਜੀ। ਅਤੇ ਇਹ ਪਰਮਿਸ਼ਨ ਸੱਚੀ ਨਹੀਂ ਮਿਲ ਰਹੀ ਕਿ ਕੋਸ਼ਿਸ਼ ਕੀਤੀ ਗਈ ਸੀਗੀ ਹੋਰ ਕਮਿਊਨਿਟੀਜ਼ ਵੱਲੋਂ ਵੀ? ਕੋਸ਼ਿਸ਼ ਤਾਂ ਕਹਿੰਦੇ ਹੁਣ ਪੇਪਰ ਪੂਪਰ ਤਾਂ ਦਿਖਾਲੇ ਸੀ, ਬਟ ਦਾ ਪੁਆਇੰਟ ਇਜ਼ ਵੀ ਜੇ ਤੂੰ ਕੀਤਾ, ਤੂੰ ਸੰਗਤ ਦੇ 'ਚ ਵਿਚਰ ਮੁੜ ਕੇ। ਬਿਲਕੁਲ। ਵੀ ਹੁਣ ਪੰਜਾਬ ਦੇ ਇਹਨੂੰ ਇੰਨਾ ਹੀ ਸੱਚਾ, ਪੰਜਾਬ ਦੇ ਵਿੱਚੋਂ ਛੱਡ ਕੇ ਤਾਂ ਬੰਬੇ ਜਾ ਕੇ ਬੈਠਾ ਤੂੰ, ਅਤੇ ਤੈਨੂੰ ਕਿਸੇ ਨੂੰ ਨਹੀਂ ਪਤਾ ਤੂੰ ਕਿੱਥੇ ਬੈਠਾ, ਕਿੱਥੇ ਫਲੈਟ। ਹੁਣ ਫਲੈਟ ਜਿਹੜਾ ਬੰਬੇ ਦਾ ਫਲੈਟ ਆ, ਹੁਣ ਜੇ ਤੁਸੀਂ ਰੀਅਲ estate ਦੇ ਵਿੱਚ ਆ, ਜਾਂ ਅਤੇ ਜੇ ਆਪਾਂ ਹੁਣ ਦੇਖੀਏ ਕਿ ਇੱਥੇ ਦੀਆਂ ਪ੍ਰਾਈਸਾਂ ਕਿੰਨੀਆਂ ਆ, ਬਿਲਕੁਲ, ਅਤੇ ਬੰਬੇ ਦੀ ਪ੍ਰਾਈਸ ਕੋਈ ਘੱਟ ਹੋਊਗੀ? ਬਿਲਕੁਲ ਨਹੀਂ, ਬਹੁਤ ਜ਼ਿਆਦਾ, ਸਕਾਈ ਹਾਈ ਹੋਊਗੀ। ਅਤੇ ਜਿਸ ਬੰਦੇ ਨੇ ਇੱਕ ਦਿਨ ਨਹੀਂ ਕੰਮ ਕੀਤਾ ਹੋ, ਹਾਊ ਦ ਹੈਲ ਇਜ਼ ਹੀ ਅਫੋਰਡਿੰਗ ਆਲ ਦੈਟ? ਮੇਰੇ ਹਿਸਾਬ ਨਾਲ ਤਾਂ ਜਿੰਨੇ ਪੈਸੇ ਲੈ ਗਿਆ, ਉਹਦੀਆਂ 3 ਪੀੜ੍ਹੀਆਂ ਵੀ ਨਹੀਂ ਮੇਰਾ ਖਿਆਲ ਪੈਸੇ ਦੀ ਲੋੜ ਪਊਗੀ ਉਹਨਾਂ ਨੂੰ। ਸੋ ਦੈਟਸ ਫਾਈਨੈਂਸ਼ੀਅਲ ਗਰੂਮਿੰਗ, ਸੈਕਸ਼ੂਅਲ ਗਰੂਮਿੰਗ। ਕਈ ਤਾਂ ਫਿਰ ਸਾਰਾ ਕੁਛ ਹੀ ਕਰ ਲੈਂਦੇ ਆ, ਫਾਈਨੈਂਸ਼ੀਅਲ ਵੀ ਕਰ ਲੈਂਦੇ ਆ, ਸੈਕਸ਼ੂਅਲੀ ਵੀ ਕਰ ਲੈਂਦੇ ਆ, ਹਰ ਤਰਫ ਤੋਂ ਕਰ ਮਰਦੇ ਆ। ਹਾਂਜੀ। ਮੈਂ ਜ਼ਿੰਦਗੀ 'ਚ ਇਹ ਐਗਜ਼ਾਮਪਲ ਇਮੈਜਿਨ ਵੀ ਨਹੀਂ ਕਰ ਸਕਦਾ, ਜਦੋਂ ਤੁਸੀਂ ਫਾਈਨੈਂਸ਼ੀਅਲ ਗਰੂਮਿੰਗ ਕਹੀ ਤਾਂ ਤੁਸੀਂ ਮੈਨੂੰ ਐਸਾ ਐਗਜ਼ਾਮਪਲ ਲਿਆ ਕੇ ਦੇ ਦੋਗੇ। ਹਾਂਜੀ। ਮਤਲਬ ਨੈਵਰ ਹਰਡ, ਨੈਵਰ ਥਾਟ ਆਫ, ਇੰਨਾ ਯੂਨੀਕ ਹੈਗਾ। ਐਂਡ ਦਿਸ ਇਜ਼ ਸੋ ਸੈਡ। ਜਿੱਦਾਂ ਤੁਸੀਂ ਕਿਹਾ ਕਿ ਲੋਕਾਂ ਨੇ ਆਪਣੀ ਜ਼ਿੰਦਗੀਆਂ ਹੀ ਦਾਅ 'ਤੇ ਲਾਤੀਆਂ, ਮੌਰਗੇਜਾਂ ਅੰਡਰ ਦ ਗਾਈਜ਼ that as soon as the film hits off, everybody will get their money back. ਜਦੋਂ ਆਪਾਂ ਹੁਣ ਸਿੱਖੀ ਤੇ ਆਪਾਂ ਕਹਿੰਦੇ ਵੀ ਸਾਡੀ ਸਿੱਖੀ ਪ੍ਰਮੋਟ ਹੋਵੇ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆ ਕਿ
young people are losing interest in the gurdwaras. 100%. So we must find a new way of reaching them. ਪ੍ਰਚਾਰ ਜਿਹੜਾ ਜਿੱਦਾਂ ਦਾ ਸਮਾਂ ਆਉਂਦਾ ਉੱਦਾਂ ਦਾ ਆਪਾਂ ਨੂੰ ਵੀ ਬੈਂਡ ਹੋ ਕੇ, ਪਰ ਆਪਾਂ ਦੱਸਣਾ ਤਾਂ ਸਿੱਖੀ ਬਾਰੇ ਹੀ ਆ ਨਾ। ਬਿਲਕੁਲ ਬਿਲਕੁਲ। ਮਹਾਰਾਜ ਆਪ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਅਤੇ ਮੈਂ ਕਹਿੰਦਾ ਗੁਰੂ ਘਰਾਂ ਦੇ ਪ੍ਰਧਾਨ ਜਿਹੜੇ ਹੈਗੇ ਆ ਉਹਨਾਂ ਨੂੰ ਸਮਾਂ ਵਿਚਾਰਨਾ ਚਾਹੀਦਾ ਕਿ ਸਮਾਂ ਕਿੱਧਰ ਨੂੰ ਜਾ ਰਿਹਾ ਅਤੇ ਆਪਾਂ ਕਿਵੇਂ ਕਰਨਾ। ਮੈਂ ਇਹ ਸੋਚ ਰਿਹਾ ਤੁਹਾਡੀ ਗੱਲ ਸੁਣ ਕੇ, ਮੈਂ ਗੁਰਸਿੱਖ ਫੈਮਿਲੀ ਤੋਂ ਆਇਆ, ਬਚਪਨ ਤੋਂ ਅੰਮ੍ਰਿਤ ਛਕਿਆ, ਬਚਪਨ ਤੋਂ ਉਹੀ ਮਾਹੌਲ 'ਚ ਰਿਹਾ ਜੀ। ਪਰ ਫਿਰ ਵੀ ਇੱਕ ਟਾਈਮ 'ਤੇ ਆ ਕੇ ਮੈਂ ਵਿਛੜ ਗਿਆ ਸੀ ਕਿ ਮੈਂ ਵਿਚਰਨਾ ਨਹੀਂ ਚਾਹੁੰਦਾ। ਹਾਂਜੀ। ਮੈਂ ਗੁਰਦੁਆਰੇ ਨਹੀਂ ਜਾਣਾ ਚਾਹੁੰਦਾ ਜੀ। ਹੁਣ ਮੈਂ ਇਹ ਸੋਚ ਰਿਹਾ ਮੇਰੇ ਵਰਗਾ ਬੰਦਾ ਇੱਦਾਂ ਸੋਚ ਸਕਦਾ ਅਤੇ ਜਿਹੜਾ ਕਦੇ ਵਿਚਰਿਆ ਨਹੀਂ ਉਹਦੇ ਮਨ 'ਚ ਖਿਆਲ ਵੀ ਕਿੱਦਾਂ ਆਵੇ ਕਿ ਮੈਂ ਵਿਚਰਨਾ ਸਿੱਖੀ ਦੇ ਵਿੱਚ। ਐਂਡ ਦੈਟ ਇਜ਼ ਦ ਬਿਗ ਪ੍ਰੋਬਲਮ। ਜਦੋਂ ਇੱਦਾਂ ਦੇ ਸਕੈਂਡਲ ਆਉਂਦੇ ਆ ਫਿਰ ਜਿਹੜੇ ਤਾਂ ਲੱਗੇ ਹੋਏ ਸੀ ਉਹਨਾਂ ਦੇ ਨਾਲ ਉਹਨਾਂ ਦਾ ਤਾਂ ਸਿੱਖੀ ਤੋਂ ਦਿਲ ਟੁੱਟਦਾ। ਹੁਣ 8-9 ਪਰਿਵਾਰ ਹੈ ਜਿਨ੍ਹਾਂ ਦੀ ਅਸੀਂ ਹੈਲਪ ਕਰ ਰਹੇ ਬਿਕੋਜ਼ ਦੇ ਫਾਈਂਡਿੰਗ ਇਟ ਵੈਰੀ ਵੈਰੀ ਹਾਰਡ ਟੂ ਗੈਟ ਦੇ ਹੈਡਸ ਅਰਾਊਂਡ ਦੈਟ ਫੌਜਾ ਸਿੰਘ ਦਾ ਸਿਨਾਰੀਓ, ਹੈ ਨਾ। ਅਤੇ ਐਕਚੁਅਲੀ ਇਟਸ ਆਲ ਔਨ ਇੰਟਰਨੈਟ ਐਨੀਵੇ, ਐਨੀਬਾਡੀ ਵਾਂਟਸ ਟੂ ਲੁੱਕ ਐਟ ਇਟ। ਉਹ ਸਾਰੀਆਂ ਉੱਤੇ ਪਾਈਆਂ ਹੋਈਆਂ ਆਪਾਂ। ਅਤੇ ਜਿਹੜਾ ਨਹੀਂ ਜੁੜਿਆ ਉਹ ਉੱਦਾਂ ਟੀਚਰ ਕਰਦਾ ਫਿਰ ਕਿ ਦੇਖਿਆ। ਉਹ ਮੈਨੂੰ ਕਦੀ ਮੈਨੂੰ ਆਪ ਕਹਿੰਦੇ ਹੁੰਦੇ, ਮੈਂ ਆਪਣਾ ਇੱਕ ਫਰੈਂਡ ਹੁੰਦਾ ਸੀ ਸਕੂਲ ਤੋਂ ਹੀ ਫਰੈਂਡ ਹੁੰਦਾ ਸੀ, ਅਤੇ ਮੈਂ ਕਿਹਾ ਗੁਰਦੁਆਰੇ ਆਇਆ ਕਰ ਯਾਰ ਤੁਸੀਂ ਹੁਣ ਏਜ ਵੀ ਹੋ ਗਈ ਆ। ਉਹ ਭਾਈ ਸਾਹਿਬ ਕੀ ਕਰਨਾ ਵੀ ਪੱਬ ਨੂੰ ਜਾਈਦਾ, 2 ਪੀ ਦੀਆਂ ਉੱਥੇ ਲੜਾਈ ਕਰ ਲਈ ਦੀ, ਖਾ ਪੀ ਕੇ ਲੜਾਈ ਕਰਦੀ, ਤੁਸੀਂ ਬੇਮੁਖੀ ਲੜਾਈਆਂ ਕਰੀ ਜਾਂਦੇ ਆ, ਤੁਸੀਂ ਫਰੀ ਦੀਆਂ ਹੀ ਕਰੀ ਜਾਂਦੇ ਗੁਰਦੁਆਰਿਆਂ ਵਿੱਚ। what do you say to that, you know what I mean? And that's truth because ਤੁਸੀਂ ਕਦੀ ਤੁਸੀਂ ਉਹ ਖੋਲ੍ਹ ਲਓ, ਤੁਸੀਂ ਆਪਣਾ ਟਿਕਟੋਕ ਖੋਲ੍ਹ ਲਓ ਜਾਂ ਕੁਛ ਖੋਲ੍ਹ ਲਓ, ਕਿਤੇ ਉੱਥੇ ਕੈਲੀਫੋਰਨੀਆ 'ਚ ਲੜਾਈ ਹੁੰਦੀ, ਕਿਸੇ ਨੇ ਕਿਤੇ ਗੋਲੀ ਚਲਾ ਦਿੱਤੀ, ਕਿਸੇ ਨੇ ਕਿਤੇ ਕਿਰਪਾਨਾਂ ਚਲਾਤੀਆਂ। ਐਂਡ ਇਟ ਸੈਟਸ ਅ ਵੈਰੀ ਬੈਡ ਈਵਨ ਦੋ ਵੀ ਆਰ ਫਾਈਟਿੰਗ। ਹੁਣ ਕਈ ਬੰਦੇ ਕਮੇਟੀ ਵਿੱਚ ਬਹੁਤ ਗਲਤ ਹੁੰਦੇ ਆ, ਸੋ ਕੱਢਣੇ ਵੀ ਪੈਂਦੇ ਹੁੰਦੇ ਆ, ਬਟ ਜਨਰਲੀ ਤੌਰ 'ਤੇ ਹੁਣ ਤੁਸੀਂ ਇਹ ਜਿਹੜਾ ਹੁਣ ਮਾਹੌਲ ਆ ਜਿਹੜਾ ਸੋਸ਼ਲ ਮੀਡੀਆ ਦਾ, ਤੁਸੀਂ ਮਾੜੀ ਜਿਹੀ ਖੰਘਦੇ ਆ ਤਾਂ ਉੱਥੇ ਪਾ ਦਿੰਦੇ ਆ। ਐਂਡ ਇਫ ਇਟਸ ਅ ਨੈਗੇਟਿਵ ਥਿੰਗ ਦੈਨ ਇਟਸ ਗੋਇੰਗ ਟੂ go out really badly, ਹੈ ਨਾ। good news don't go, only negative news goes. ਬਿਲਕੁਲ ਵੀ ਨਹੀਂ। yeah ਮੂਲ ਮੰਤਰ ਦੇ ਵੀਡੀਓਜ਼ 'ਚ ਘੱਟ ਲਾਈਕਸ ਨੇ ਅਤੇ ਜਿਹੜੀ ਗੁਰਦੁਆਰੇ ਦੀਆਂ ਲੜਾਈਆਂ ਹੋ ਰਹੀਆਂ, ਕਿਰਪਾਨਾਂ ਨਿਕਲੀਆਂ ਗਈਆਂ, ਉਹਦੇ ਜ਼ਿਆਦਾ ਸ਼ੇਅਰ। ਉਹਦਾ ਤਾਂ 100% ਜਿੱਦਾਂ ਵਾਇਰਲ ਹੋ ਜੂ। ਕਦੀ ਅਸੀਂ ਆਪ ਜਮਾ ਕੇ ਦੇਖਿਆ ਕਿ ਅਸੀਂ ਬਹੁਤ ਕਹਿ ਲਓ ਇੱਕ ਸ਼ਬਦ ਦੀ ਐਕਸਪਲੇਸ਼ਨ ਦੇਣੀ ਆ ਜਾਂ ਕੁਛ ਦੇਣੀ ਆ, ਉਹਦੇ ਵਿਊਜ਼ ਬਹੁਤ ਘੱਟ ਹੋਣਗੇ। ਅਤੇ ਜਦੋਂ ਤੁਸੀਂ ਕੋਈ ਕੰਟਰੋਵਰਸ਼ੀਅਲ ਇਸ਼ੂ 'ਤੇ ਗੱਲ ਕਰ ਦਿੱਤੀ, ਉਹਦੀ ਤੁਹਾਨੂੰ ਕੋਈ ਪ੍ਰਮੋਸ਼ਨ ਦੇਣ ਦੀ ਵੀ ਲੋੜ ਨਹੀਂ। ਸਵੇਰ ਨੂੰ ਉੱਠਦੇ ਆ ਤਾਂ ਜਾ ਕੇ ਹਜ਼ਾਰਾਂ ਦੇ ਹਿਸਾਬ ਨਾਲ ਉਹਦੇ ਵਿਊਜ਼ ਹੁੰਦੇ ਆ ਨਾ। ਬਿਲਕੁਲ। ਅਤੇ ਇਹ ਜਿਹੜਾ ਕਿੱਦਾਂ ਬਚਿਆ ਜਾ ਸਕਦਾ? ਮਤਲਬ ਹੁਣ ਬੱਚੀਆਂ ਇੰਨੀਆਂ ਸਿਆਣੀਆਂ ਤਾਂ ਨਹੀਂ ਆ, ਹੈ ਨਾ। ਮੇਰੀ ਵੀ 3 ਸਾਲ ਦੀ ਬੇਟੀ ਹੈ। ਹੁਣ ਬੱਚੀਆਂ ਇੰਨੀਆਂ ਸਿਆਣੀਆਂ ਨਹੀਂ ਹੈ ਕਿ ਡਿਸੀਸ਼ਨਸ ਲੈ ਸਕਣ। ਮਾਂ ਪਿਓ ਕੀ ਕਰ ਸਕਦੇ ਨੇ? ਇਹ ਅਸੀਂ ਉੱਥੇ ਇੱਕ ਪੈਰੈਂਟਲ ਕੋਰਸ ਕਰਦੇ ਹੁੰਦੇ ਹਾਂ। ਓਕੇ। 10 ਹਫ਼ਤੇ ਦਾ। ਓਕੇ, ਠੀਕ ਹੈ। ਅਤੇ ਉਹ 10 ਹਫ਼ਤਿਆਂ ਦੇ ਵਿੱਚ ਇੱਕ ਘੰਟਾ ਆਪਾਂ ਲਾਉਂਦੇ ਹੁੰਦੇ ਹਾਂ। ਓਕੇ। ਅਤੇ ਉਹ 10 ਹੈ ਤਾਂ ਜਿੱਦਾਂ ਕਹਿ ਲਓ ਕਿ ਜਦੋਂ ਅਸੀਂ ਉਹ ਡਿਵੈਲਪ ਕਰਦੇ ਸੀ ਪ੍ਰੋਗਰਾਮ, ਓਵਰ 200 ਆਵਰਸ ਦਾ ਪ੍ਰੋਗਰਾਮ ਸੀ, ਬਿਕੋਜ਼ ਉਹ 23-24 ਸਾਲ ਦਾ ਨਿਚੋੜ ਸੀ ਕੱਢ ਕੇ, ਜੋ ਵੀ ਐਕਸਪੀਰੀਅੰਸ ਸੀ ਕੱਢ ਕੇ ਆਪਾਂ ਬਣਾਇਆ। ਸੋ ਆਪਾਂ ਘੰਟੇ ਦਾ ਆਪਾਂ ਦਿੰਦੇ ਹੁੰਦੇ ਹਾਂ। ਅਤੇ ਪ੍ਰੋਗਰਾਮ ਦਾ ਨਾਂ ਵੀ ਆਪਾਂ ਆਪਣਾ ਲਾਈਨ ਇੱਕ ਚੌਪੇ ਸਾਹਿਬ ਦੇ ਸੁਖੀ ਵਸੇ ਮੋਰੋ ਪਰਿਵਾਰ, ਉਹ ਸਾਡਾ ਪੈਰੈਂਟਲ ਕੋਰਸ ਆ। ਸੋ ਨਾਈਸ। ਅਤੇ ਜਿੱਦਾਂ ਹਰ ਹਫ਼ਤੇ ਆਪਾਂ ਦੱਸਦੇ ਹਾਂ ਕਿ ਇਹਨਾਂ ਚੀਜ਼ਾਂ ਤੋਂ, ਜਿੱਦਾਂ ਰੈੱਡ ਫਲੈਗਸ ਲਾ ਲਓ। ਓਕੇ। ਕਿ ਇਸ ਰੈੱਡ ਫਲੈਗ ਜੇ ਤੁਹਾਡੇ ਘਰ ਦੇ 'ਚ ਹੁੰਦਾ, ਜਿੱਦਾਂ ਇਗਜ਼ਾਮਪਲ ਲਾ ਲਓ ਕਿ ਜੇ ਬੱਚਾ ਖੁਸ਼ਹਾਲ ਬੱਚਾ ਆ, ਹੱਸਦਾ ਖੇਡਦਾ ਤੁਹਾਡੇ ਨਾਲ, ਨਾਓ ਸਡਨਲੀ ਇਜ਼ ਨੋਟ ਲਾਫਿੰਗ, ਨਾਓ ਸਡਨਲੀ ਇਜ਼ ਵੈਰੀ ਕੁਆਇਟ। ਫਿਰ ਅਸੀਂ ਕਹਿੰਦੇ ਹੁੰਦੇ ਮਾਪਿਆਂ ਨੂੰ, ਬੀ ਅਵੇਅਰ ਆਫ ਯੂਰ ਚਾਈਲਡ। ਸੋ ਇਫ ਅ ਚਾਈਲਡ ਇਜ਼ ਹੈਪੀ ਗੋ ਲੱਕੀ ਚਾਈਲਡ, ਖੁਸ਼ਹਾਲ ਬੱਚਾ ਆ, ਹੁਣ ਉਹਦੀ ਖੁਸ਼ ਨਹੀਂ ਗਾ, ਸੈਡ ਆ, ਜੇ ਆਪਾਂ ਅਵੇਅਰ ਹੋਈਏ ਵੀ ਬੱਚੇ ਦੀ
ਜ਼ਿੰਦਗੀ ਵਿੱਚ ਕੋਈ ਤਬਦੀਲੀ ਆਈ ਆ, then we have to tackle that, because sometimes ਜ਼ਬਾਨ ਰਾਹੀਂ ਨਹੀਂ ਬੱਚਾ ਦੱਸ ਸਕਦਾ ਬਟ ਬੋਡੀ ਲੈਂਗੁਏਜ ਦੱਸ ਦਿੰਦੀ ਆ। ਅੱਗੇ ਕੋਈ ਬੱਚਾ ਆਪਾਂ ਨੂੰ ਕੋਈ ਸ਼ੇਅਰ ਕਰਦਾ ਕੋਈ ਚੀਜ਼ਾਂ ਆਪਣੇ ਨਾਲ ਕੋਈ ਸੀਕਰਟ ਨਹੀਂ, ਹੁਣ ਉਹ ਸੀਕਰਟ ਰੱਖਣ ਲੱਗ ਪਿਆ। ਸਮਥਿੰਗ ਹੈਜ਼ ਮੇਡ ਇਟ ਕੀਪ ਇਟ ਸੀਕਰਟਸ, ਰਾਈਟ? ਦੈਟਸ ਵਨ ਆਫ ਦ predators main thing is whatever we're doing, it's our secret, ਠੀਕ ਹੈ ਨਾ? ਸੋ ਇਫ ਅ ਬੱਚਾ likes to go to school, ਭੱਜ ਕੇ ਜਾਂਦਾ ਸਕੂਲੇ, ਹੁਣ ਕਹਿੰਦਾ ਮੈਂ ਨਹੀਂ ਜਾਣਾ, ਸਮਥਿੰਗ ਇਜ਼ ਰੋਂਗ, ਵੈਦਰ ਇਜ਼ ਮੇਬੀ ਬੁਲੀਇੰਗ, ਮੇਬੀ ਸਮਥਿੰਗ ਵੈਰੀ ਸੀਰੀਅਸਲੀ। ਸੋ ਜਿੱਥੇ ਵੀ ਬੱਚੇ ਦੀ ਤਬਦੀਲੀ ਆਵੇ ਜ਼ਿੰਦਗੀ ਦੇ ਵਿੱਚ, ਸੋ ਇਫ ਅ ਬੱਚਾ ਇਜ਼ ਦਿਸ ਐਂਡ ਸਡਨਲੀ ਬਿਕਮਸ ਦਿਸ, we need to be on the ball straight away. You know, so before language was ever developed, I'm talking about 20,000-30,000 years ago, human beings communicated through sign language. And the body will, when the voice stops, the body will tell you there's something wrong with me. ਜਿਵੇਂ ਕਿ ਨਿਆਣਾ ਕੋਈ ਜਿਹੜਾ ਜ਼ਿਆਦਾ ਡਰਦਾ, ਉਹ ਰਾਤ ਨੂੰ ਪਿਸ਼ਾਬ ਵੀ ਕਰ ਲੈਂਦਾ ਬੈੱਡ ਦੇ ਵਿੱਚ। Okay. Yeah, so these are things not just to brush under the carpet, because there's been a change in the child's very actions. We need to know what made them changes. It might be something serious, it might not be, but we need to be on top of the game. ਉਹ ਜਿਹੜਾ ਕੋਰਸ ਆ, it will teach you how to parent your child. ਕਿੱਦਾਂ ਦੀ parenting ਜਿਹੜੀ ਚਾਹੀਦੀ ਆ। ਹੁਣ strict parenting ਵੀ ਹੈਗੀ ਆ। Does that work in this day and age? No, not in our what's name, 2 lackadaisy approach. Does that work in our no, it doesn't. So we talk about 6 types of parenting and how to amalgamate all 6 and take the best out of the 6 and to give that sort of vibe. But also in the background is all Gurmat. Everything we do is going to be based on Gurmat. ਫਿਰ ਆਪਣੇ predator ਜਿਹੜਾ ਆ, ਇੱਕ ਸ਼ਬਦ ਆਉਂਦਾ ਸ੍ਰੀ ਰਾਗ ਦੇ ਵਿੱਚ, ਮੁਖ ਨਿੰਦਾ ਆਖਾਂ ਦਿਨ ਰਾਤ, ਵਿਦ ਮਾਈ ਮਾਊਥ ਆਈ ਸਪੀਕ ਸਲੈਂਡਰ ਡੇ ਐਂਡ ਨਾਈਟ। ਸ੍ਰੀ ਰਾਗ ਦੇ ਵਿੱਚ 500 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਆਪਾਂ ਨੂੰ ਦੱਸਿਆ ਆ ਕਿ ਪ੍ਰੈਡੇਟਰ ਕਿੱਦਾਂ ਦਾ ਆ। ਧਾਨਕ ਰੂਪ ਰਹਾ ਕਰਤਾਰ, ਕਿ ਜਿੱਦਾਂ ਵਾਈਲਡ ਹੰਟਰ ਆ, ਆਲਵੇਜ਼ ਲੁਕਿੰਗ ਫॉर ਹਿਸ ਨੈਕਸਟ ਪ੍ਰੇ, that's a predator, ਹੈ ਨਾ? ਤੇ ਉਹ ਕਾਫੀ ਸ਼ਬਦ ਲੰਬਾ ਆ। ਹਾਂਜੀ। ਪਰ ਉਸ ਸ਼ਬਦ ਦੇ ਵਿੱਚ ਪੂਰੇ ਤੋਂ ਡੀਟੇਲ ਆ ਕਿ ਇੱਦਾਂ ਦੇ ਬੰਦਿਆਂ ਤੋਂ ਬਚੋ, ਹੈ ਨਾ? ਸੋ everything that we need to do as parent, even internet ਤੇ the last 2 ਜਿਹੜੇ ਹੈਗੇ ਸਾਡੇ, how to safeguard our internet, okay, how to set rules, how to communicate with your child, how to even open your child up if your child is not telling you anything. There are 117 questions that we have, okay, that will open any child up. Wow. Yeah. ਮੈਂ ਹੁਣ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਹਾਂਜੀ। ਤੁਹਾਡੀ ਗੱਲਾਂ ਸੁਣ ਕੇ ਮੈਨੂੰ ਇੱਦਾਂ ਲੱਗ ਰਿਹਾ, ਜਸਟ ਨਾਟ ਬਿਕਾਜ਼ ਵੀ ਆਰ ਸਿਟਿੰਗ ਟੁਗੇਦਰ ਐਂਡ ਡੂਇੰਗ ਦਿਸ ਪੋਡਕਾਸਟ, ਮੈਨੂੰ ਇੱਦਾਂ ਲੱਗਦਾ ਤੁਸੀਂ ਬੇਬੀ ਵੀ ਪਲਾਨ ਕਰ ਰਹੇ ਹੋ, we should go through that course. Is that course online? Yes. Okay. We are going to, I mean, obviously we did it physical. Okay. But when we do it, say, worldwide, which we can't travel and do it. Yes. We do it online. Wow. Yeah. Okay. Please do share those details. So sure. I could just put those details in the description for our viewers, ਤਾਕਿ ਉਹਨਾਂ ਨੂੰ ਪਤਾ ਲੱਗ ਸਕੇ description 'ਚ ਵੀ ਇੱਦਾਂ ਤੁਸੀਂ access ਕਰ ਸਕਦੇ ਹੋ। ਤੇ ਉਹਦੇ ਨਾਲ ਮੈਨੂੰ ਲੱਗਦਾ, ਮੈਂ ਦੁਬਾਰਾ ਕਹਿ ਰਿਹਾ, ਮੈਂ ਵੀ ਇੱਕ ਬੱਚੀ ਦਾ ਬਾਪ ਆ, ਅਤੇ ਮੈਂ ਇੰਟਰਸਟਿਡ ਆ ਇਸ ਕੋਰਸ ਦੇ ਲਈ। ਲੈਟਸ ਨਾਟ ਵੇਟ, ਕੁਝ ਗਲਤ ਹੋਵੇ ਅਤੇ ਸਾਡੇ ਨਾਲ ਕੁਝ ਗਲਤ ਨਹੀਂ ਹੋ ਸਕਦਾ, ਨਾ ਵੀ ਹੋਵੇ, ਰੱਬ ਨਾ ਕਰੇ ਨਾ ਹੋਵੇ, ਪਰ ਇਹ 'ਚ ਕੋਈ ਹਾਰਮ ਨਹੀਂ ਹੈ ਕਿ ਅਸੀਂ ਆਪਣੇ ਆਪ ਨੂੰ ਪ੍ਰੀਪੇਅਰ ਕਰ ਰਹੇ ਫॉर ਦ ਵਰਸਟ। ਜਿੱਦਾਂ ਆਪਾਂ ਕਹਿੰਦੇ ਵੀ ਦਿਸ ਹੋਲ ਸੋਸਾਇਟੀ ਇਜ਼ ਬੇਸਡ ਔਨ ਗੁਰਮਤ, ਅਤੇ ਜਦੋਂ ਮਹਾਰਾਜ ਕਹਿੰਦੇ ਕਿਆ ਤੂੰ ਸੋਇਆ ਜਾਗ ਇਹ ਆਨਾ ਦਾ ਮਤਲਬ ਕਮਲੇ ਲੋਕੋ, ਓਕੇ, ਕਿਉਂ ਸੁੱਤੇ ਪਏ ਆ, ਜਾਗੋ, ਆਸੇ ਪਾਸੇ ਦੇਖੋ ਕਿੱਧਰ ਨੂੰ ਸਮਾਂ ਜਾ ਰਿਹਾ। ਡੂ ਯੂ ਲਾਈਕ ਦੈਟ ਪਿਕਚਰ? ਇਫ ਯੂ ਡੋਂਟ ਵੇਕ ਅਪ, ਜੇ ਤੁਸੀਂ ਹੋਰ ਨਹੀਂ ਸੇਵਾ ਕਰ ਸਕਦੇ ਆਪਣੇ ਪਰਿਵਾਰ ਨੂੰ, ਤਾਂ ਤੁਸੀਂ ਲੁੱਕ ਆਫਟਰ ਕਰੋ, ਹੈ ਨਾ, ਸਾਂਭ ਕੇ ਰੱਖੋ। ਸੋ ਰੀਅਲੀ ਇਜ਼ ਅ ਡੀਪ ਇਨ ਡੈਪਥ ਕੋਰਸ, ਬਟ ਅਸੀਂ ਵੀਕ ਦੇ ਵਿੱਚ ਘੰਟਾ ਤਾਂ ਲਾਉਂਦੇ ਹੁੰਦੇ ਹਾਂ ਕਿ ਉਹ ਜਿਹੜਾ ਆਪਾਂ ਗਿਆਨ ਦਿੱਤਾ ਉਹ ਵੀਕ ਭਰ ਫਿਰ ਉਹ ਮਾਪੇ ਕਰਨ,
Okay. make it their experience, then come back and tell us how it was. And then we take the next step. It's no good giving you so much gyan and it goes over your head and nothing absorbs. बिल्कुल. है ना? Baby steps. Baby steps. Because I always say this acronym, Okay. KISS, KISS. Okay. Originally it was keep it simple, sweetheart. Okay. Right? But we say KISS means keep it simple, single. Very nice. Yeah. So we want to keep it simple, not PhD stuff. Something that the ordinary person can implement in his life. And it doesn't have to go way out of his lifestyle to implement it. ਕਿਉਂਕਿ ਫਾਇਦਾ ਹੀ ਤਾਂ ਆ ਕਿ ਜਿਹੜੀ ਚੀਜ਼ ਉਹ ਦੋ ਜਿਹੜੀ ਤੁਸੀਂ ਆਪਣੇ ਜੀਵਨ ਦੇ ਵਿੱਚ ਇੱਕਦਮ ਲਾਗੂ ਕਰ ਸਕਦੇ ਆ ਕਿਉਂਕਿ ਕਦੀ ਕਦੀ ਤਾਂ ਬੰਦੇ ਇਫ ਯੂ ਗਿਵ them PhD ਸਟੱਫ ਉਹਨਾਂ ਨੇ ਕਹਿਣਾ ਸਾਡੇ ਕੋਲ ਤਾਂ ਇਹ ਕੰਮ ਹੋ ਹੀ ਨਹੀਂ ਸਕਦਾ ਪਹਿਲੋਂ ਹੀ ਟੈਟਰੀ ਬਿਲਕੁਲ ਬਰਡਨ ਹੋ ਗਿਆ ਉਹ ਪਹਿਲੋਂ ਹੀ ਬਰਡਨ ਹੋ ਗਿਆ ਵੀ ਹੋਰ ਇੰਨੇ ਕੰਮ ਹੈ ਤਾਂ ਆਹ ਕਿੱਦਾਂ ਕਰਨਾ ਬਟ ਆਈ ਆਲਸੋ ਸੇ ਕਿ ਜਿਹੜਾ ਮਾਪਾ ਆਪਣੇ 1 ਘੰਟੇ ਦਾ ਟਾਈਮ ਨਹੀਂ ਕੱਢ ਸਕਦਾ ਸਿੱਖਣ ਨੂੰ ਅਬਾਊਟ ਵਾਟ ਪੇਰੈਂਟਿੰਗ ਇਜ਼ ਉਹਨੂੰ ਫੇ ਮਾਪੇ ਬਣਨ ਦਾ ਕੋਈ ਹੱਕ ਨਹੀਂਗਾ ਮੈਂ ਬੜਾ ਖੁਸ਼ ਹਾਂ ਤੁਸੀਂ ਇਹ ਕਿਹਾ ਕਿ ਮੈਂ ਸੋਚਿਆ ਸੀ ਤੁਸੀਂ ਸ਼ਾਇਦ ਕਹੋਗੇ ਕਿ 1 ਘੰਟੇ ਦਾ ਸਮਾਂ ਨਹੀਂ ਆਪਣੇ ਬੱਚੇ ਲਈ ਪਰ ਤੁਸੀਂ ਬਹੁਤ ਵਧੀਆ ਗੱਲ ਕਹੀ 1 ਘੰਟੇ ਦਾ ਸਮਾਂ ਨਹੀਂ ਹੈ ਪੈਰੈਂਟਿੰਗ ਸਿੱਖਣ ਲਈ ਯਾ ਵੈਰੀ ਨਾਈਸ ਆਈ ਲਾਈਕ ਦੈਟ ਕਿਉਂਕਿ ਆਪਾਂ ਨਾ ਤੁਸੀਂ ਹੁਣ ਸਮਾਂ ਤੁਹਾਨੂੰ ਥੋੜਾ ਹੋਇਆ ਇੱਥੇ ਆਇਆ ਨੂੰ ਹਾਂਜੀ 8-10 ਸਾਲ ਹੋ ਗਏ ਆ ਅਸੀਂ ਵਰਲਡ ਵਾਈਡ ਕੈਂਪ ਲਾਏ ਹੋਏ ਆ ਜਿੱਥੇ ਮਰਜੀ ਤੁਸੀਂ ਕੈਂਪ ਲਾ ਲਓ ਕੈਂਪ ਦੇਖੋ ਬੱਚਿਆਂ ਦੇ ਕੈਂਪ ਨੌਜਵਾਨਾਂ ਦੇ ਕੈਂਪ ਬੀਬੀਆਂ ਬੱਚੀਆਂ ਦੇ ਕੈਂਪ ਨੈਵਰ ਮਾਪਿਆਂ ਦਾ ਕੈਂਪ ਐਂਡ ਮਾਪੇ ਆ 50% of the problem. If you don't tackle that 50% of the problem, how are you going to tackle this problem? Wow, never thought of that. Yeah. Wow. Yeah. ਹੁਣ ਸਾਡੀ ਪੇਰੈਂਟਿੰਗ ਸਕਿੱਲ ਹੁਣ ਜਿਨ੍ਹਾਂ ਨੂੰ ਇੱਥੇ 20-25 ਸਾਲ ਹੋ ਗਿਆ ਪੇਰੈਂਟਿੰਗ ਸਕਿੱਲ ਤਾਂ ਉਹੀ ਹੈ ਜਿਹੜੀ ਪੰਜਾਬ ਦੀ ਆ ਬਿਲਕੁਲ ਹੋਰ ਉਹ ਕੰਮ ਨਹੀਂ ਕਰਨੀ ਹੈ ਉਹ ਇੱਥੇ ਹੁਣ ਕੰਮ ਨਹੀਂ ਕਰਨੀ ਹੁਣ ਵੀ ਹੈਵ ਡਿਫਰੈਂਟ ਪ੍ਰੋਬਲਮਸ ਹੁਣ ਤੁਸੀਂ ਯੂ ਹੈਵ ਅ 3-year-old daughter. If I was in that position, I'd be pretty scared at the moment with this LGBTQZYS. ਪਤਾ ਨਹੀਂ ਕਿੰਨੇ ਨੰਬਰ ਕਿੰਨੇ ਇਹ ਹੋ ਗਏ ਆ it scares the hell out of me. Yes, same here. You know, I do have a 2-year-old granddaughter. You know, so how as a qawm are we going to move forward with this? Do we have a discussion on this? We do need to have a discussion on this so that we are united and move forward together on this. You know, but if we avoid the discussion, we are then going to be picked off. You're just waiting for disaster? We are waiting for disaster. It's scary. ਆਪਾਂ ਕਈਆਂ ਬੰਦਿਆਂ ਦੇ ਨਾਲ ਇਹ ਗੱਲ ਕਰ ਚੱਕੇ ਹਾਂ ਅਸੀਂ ਕੈਂਪ ਲਾਉਂਦੇ ਰਹੇ ਹਾਂ ਉੱਥੇ ਵੀ ਕੈਂਪ ਲਾਉਂਦੇ ਰਹੇ ਹਾਂ ਸਾਨੂੰ ਟੀਚਰਾਂ ਨੇ ਜਿਹੜੇ ਉਹ ਕੈਂਪ ਲਾਉਂਦੇ ਸੀ ਉਹ ਕਹਿੰਦੇ ਸੀ ਭਾਈ ਸਾਹਿਬ ਵੀ ਇੱਥੇ ਵੀ ਕੋਰਸ ਇੱਕ ਡਿਵੈਲਪ ਕਰੋ ਐਂਡ ਵੀ ਆਰ ਇਨ ਦ ਪ੍ਰੋਸੈਸ ਆਫ ਲੁਕਿੰਗ ਐਟ ਦਿਸ ਐਂਡ ਹਾਊ to put it in a way where our kids, our families understand. I'm not saying we hate on someone. Hanji, bilkul. Because hate is not a part of the Sikh religion. Nirpau nirvair, hai na? We don't hate anyone. But aksar mappa has the right to give their child ਉਹ ਜਿਹੜੀ ਖੁਰਾਕ ਦੀ ਕਿਹੜਾ ਗਿਆਨ ਦੇਣਾ ਉਹ ਵੀ ਸਾਡੇ ਕੋਲੋਂ ਹੱਕ ਖੋਇਆ ਜਾਂਦਾ ਇਹਨਾਂ ਮੁਲਕਾਂ ਦੇ ਵਿੱਚ ਹੁਣ 8 ਘੰਟੇ ਸਕੂਲੇ ਆ ਬੱਚਾ ਉਹ ਗਿਆਨ ਲੈਣਾ ਆਪਾਂ 15 ਮਿੰਟ ਨਹੀਂ ਬਹਿਣਾ ਆਪਾਂ ਟਰੱਕ ਚਲਾਉਂਦੇ ਆ 15 ਘੰਟੇ ਚਲਾ ਕੇ ਥੱਕੇ ਹੁੰਦੇ ਆ ਵੀ ਡੋਂਟ ਹੈਵ ਐਕਸੈਸ ਅੰਟਿਲ ਸੈਟਰਡੇ ਸੰਡੇ 15 ਮਿੰਟ ਬਹਿ ਗਏ ਸੰਡੇ ਵਾਲੇ ਦਿਨ ਤਾਂ ਅਸੀਂ ਆਪਣਾ ਸੋਫਾ ਕੁੱਟਣਾ ਹੁੰਦਾ ਹਿੱਲ ਨਹੀਂ ਸਕਦੇ ਰੈਸਟ ਮਾਰਨੀ ਆ and they have them 8 hours a day. So every education system is a grooming situation. They are being given gyan. ਅਸੀਂ ਬਸ ਇਹ ਉਮੀਦ ਕਰ ਰਹੇ ਕਿ ਉਹ ਜਿਹੜੀ ਗਰੂਮਿੰਗ ਹੋ ਰਹੀ ਉਹ ਵਧੀਆ ਹੋ ਰਹੀ ਹੋਵੇ ਪਰ ਇਹ ਉਮੀਦ ਦੇ ਸਿਰ ਤੇ ਅਸੀਂ ਬੈਠੇ ਆ ਨਾ ਕਿ ਅਸੀਂ ਦੇਖ ਰਹੇ ਹਾਂ ਕਿ ਸੱਚੀ ਚ ਕੁਝ ਵਧੀਆ ਹੋ ਰਿਹਾ ਜਿੱਦਨ ਨੂੰ ਵੈਸਟਰਨ ਕਲਚਰ ਜਾ ਰਿਹਾ ਮੈਨੂੰ ਤੇ ਇਹ ਵੀ ਨਹੀਂ ਕਦੀ ਪਤਾ ਵੀ ਕਿਉਂ ਇੱਧਰ ਨੂੰ ਜਾ ਰਿਹਾ ਤੇ ਤੁਹਾਡੇ ਬੱਚੇ ਦਾ ਐਜੂਕੇਸ਼ਨ ਦਾ ਹੱਕ ਤੁਹਾਡੇ ਕੋਲੋਂ ਖੋਇਆ ਗਿਆ ਕਿ whatever they teach in schools that's good enough and if you teach something different you are an extremist you are this you are that
ਹੈ ਨਾ, ਟੈਗਸ ਲੱਗ ਜਾਂਦੇ, ਬਹੁਤ ਟੈਗਸ ਲੱਗ ਜਾਂਦੇ। ਅੱਧੇ ਬੰਦੇ ਡਰਦੇ ਆ ਟੈਗ ਤੋਂ। ਡਰਨਾ ਨਹੀਂ ਚਾਹੀਦਾ। ਸਾਨੂੰ ਇਹ ਆ, ਮੈਨੂੰ ਕੋਈ ਕਹਿੰਦਾ ਤੂੰ ਫੰਡਾਮੈਂਟਲਿਸਟ ਆ, ਤੇ ਮੈਂ ਖੁਸ਼ ਹੋ ਕੇ ਕਹਿੰਦਾ ਹਾਂਜੀ ਮੈਂ ਫੰਡਾਮੈਂਟਲਿਸਟ ਹੀ ਹਾਂ। ਪਰ ਆਪਾਂ ਡਿਫਾਈਨ ਤਾਂ ਕਰੀਏ ਵਰਡ ਫੰਡਾਮੈਂਟਲਿਸਟ ਕੀ ਆ। ਫੰਡਾਮੈਂਟਲ, somebody who believes the very fundamentals. I believe the very fundamentals set down by Guru Nanak. You want to call me a fundamentalist, I am good. I am happy when you call me a fundamentalist. Bilkul. It doesn't affect me. Yeah. If somebody calls me a terrorist, it doesn't affect me. Terrorist, somebody who produces terror in someone. I produce terror in the predators. They're scared of me. ਮੈਨੂੰ ਤਾਂ ਕੋਰਟ ਦੇ ਚੋਂ ਕਈ ਵਾਰੀ ਕੱਢਿਆ ਆ, you know, I've been kicked out of court because they're scared of my presence. So if you want to call me a terrorist, fine. I'm not, you know, we should learn to reclaim them words. Rather than getting offended. Rather than getting offended. Nice. I like that. Yeah. But you know, ਹੁਣ ਆਪਾਂ ਨੂੰ ਮਾੜੀ ਜਿਹੀ ਕੋਈ ਇੰਟਰਨੈਟ ਤੇ ਕੋਈ ਗੱਲ ਕਹਿੰਦਾ ਤਾਂ ਆਪਾਂ ਆਪਣਾ ਪ੍ਰਚਾਰ ਹਟਾ ਦਿੰਦੇ ਹਾਂ। ਡੀਮੋਟੀਵੇਟ ਬਹੁਤ ਛੇਤੀ ਹੋ ਜਾਂਦੇ, ਡੀਮੋਟੀਵੇਟ ਹੋ ਜਾਂਦੇ ਆ। ਸਾਨੂੰ ਲਾਈਕਸ ਨਹੀਂ ਆਏ, ਆਹ ਕਹਿਤਾ, ਉਹ ਕਹਿਤਾ, ਉਹ ਕਹਿਤਾ। ਦੇਖੋ ਇੱਕ ਚੀਜ਼ ਫੈਕਟ ਆ, 100% ਫੈਕਟ ਆ, ਮਰਨਾ ਸਾਰਿਆਂ ਨੇ ਆ। ਬਿਲਕੁਲ। ਸਭ ਨਾ ਮਰਨਾ ਆਇਆ ਵਿਛੋੜਾ ਸਭ ਨਾ, ਜੋ ਉਪਜਿਓ ਸੋ ਕਾਲ ਸੰਗ੍ਰਹਿ, whatever is born must die। ਦੁਨੀਆ ਨੂੰ ਨਹੀਂ ਮੂੰਹ ਦਿਖਾ ਲੈਣਾ, ਫੇਸ ਦਿਖਾ ਲੈਣਾ ਤਾਂ ਕਲਗੀਧਰ ਪਾਤਸ਼ਾਹ ਨੂੰ ਆ। ਆਪਾਂ ਆਪਣਾ ਮੂੰਹ ਦਿਖਾ ਸਕਦੇ ਹਾਂ, ਇਹ ਸੋਚ ਕੇ ਤੁਰੋ। ਬਿਲਕੁਲ, ਕਿ ਉਹ ਸਾਨੂੰ ਲੈਣ ਆਉਣਗੇ ਕਿ ਨਹੀਂ। Can we show our face? And if you can't, then start changing your script of your life. Wow. ਕਿਉਂਕਿ ਇਸ ਲਾਈਫ ਦੀ ਮੂਵੀ ਜਿਹੜੀ ਆ, ਹਾਂਜੀ, you are the director, you are the producer, you are the script writer. And if you can't watch that movie at the end of your life, then you are in trouble. And this is the only time you got it to change the script. है ना? Never too late. Never too late. पर दूजी गल हैगी आ, हम आदमी हाँ एकदम ही का। Life is that ਸਾਹ ਆਇਆ ਤਾਂ ਆਪਾਂ ਪੰਜ ਭੂਤਕ ਸਰੀਰ ਕੇ ਐਵੇਂ ਆ, ਸਾਹ ਨਾ ਆਇਆ ਤੇ ਫਿਨਿਸ਼। ਸੋ ਲਾਈਫ, ਡੈਥ ਇਜ਼ hovering over our heads all the time. But I would say ਕਿ ਦੁਨੀਆ ਜੇ ਕੁਝ ਮਰਜ਼ੀ ਕਹਿ ਲਵੇ, ਜਵਾਬ ਸਵਾਬ ਆਪਾਂ ਉਸ ਪਾਤਸ਼ਾਹ ਨੂੰ ਦੇਣਾ। And if we can honestly give ਜਵਾਬ ਸਵਾਬ and hold your head high, ਕਿ ਇੱਕ ਸ਼ਬਦ ਆਉਂਦਾ, ਹੁਣ ਮੈਂ ਉਹਨੂੰ ਮੈਂ ਚੇਤਾ ਭੁੱਲਦਾ ਉਹਦੀ ਸ਼ਬਦ ਕਿਵੇਂ ਲਿਖਿਆ ਗੁਰਮੁਖੀ ਵਿੱਚ, ਸੋ ਆਈਮ ਨਾਟ ਗੋਇੰਗ ਟੂ ਟਰਾਈ ਟੂ ਦੱਸ ਦਿਓ ਬਸ। ਪਰ ਉਹ ਇਟ ਗੋਜ਼ ਲਾਈਕ ਦੇ, ਕਿਆ ਮੁੱਖ ਲੈ ਕੇ ਜਾਂ ਕਿਹੜਾ ਮੂੰਹ ਲੈ ਕੇ ਜਾਊਂਗਾ ਉੱਤੇ ਵੀ ਤੂੰ। If you can comfortably stand there in front of the light and say, yeah, I did my best, that's all right. If you can't, then you're in trouble. ਬਾਕੀ ਤੁਸੀਂ ਜਾਣਦੇ ਆ। ਬਿਲਕੁਲ। ਅਸੀਂ ਕਾਫੀ ਚੀਜ਼ਾਂ ਡਿਸਕਸ ਕੀਤੀਆਂ, ਕਾਫੀ ਟੌਪਿਕਸ ਨੂੰ ਟੱਚ ਕੀਤਾ, ਪਰ ਮੈਂ ਥੋੜ੍ਹਾ ਜਿਹਾ ਹੋਰ ਜਾਣਨਾ ਚਾਹੁੰਦਾ ਤੁਹਾਡੀ ਆਰਗੇਨਾਈਜੇਸ਼ਨ ਬਾਰੇ। ਅਗਰ ਕੋਈ ਬੱਚਾ, ਕੋਈ ਭੈਣ ਭਰਾ ਮੁਸੀਬਤ 'ਚ ਫਸਿਆ, ਹਾਂਜੀ, ਤੁਸੀਂ ਕਿਵੇਂ ਅਵੇਲੇਬਲ ਹੋਣ ਲਈ, ਕਿੱਦਾਂ ਉਹ ਤੁਹਾਡੇ ਤੱਕ ਪਹੁੰਚ ਸਕਦੇ ਨੇ, ਇਸ ਬਾਰੇ ਦੱਸੋ। ਦੇਖੋ ਵਰਲਡ ਵਾਈਡ ਤਾਂ ਆਪਾਂ ਓਬਵੀਅਸਲੀ ਕਹਿ ਲਓ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਵੀ ਆਰ ਔਨ ਆਲ ਸੋਸ਼ਲ ਮੀਡੀਆ ਪਲੇਟਫਾਰਮਸ। ਆਰਗੇਨਾਈਜੇਸ਼ਨ ਦਾ ਐਗਜ਼ੈਕਟਲੀ ਨਾਮ ਕੀ ਹੈ? Sikh Awareness Society. Okay, ਠੀਕ ਹੈ। And that is it's a charity registered organization. Okay. So under the British charity law ਅਸੀਂ ਕੰਮ ਕਰਦੇ ਹਾਂ। ਠੀਕ ਹੈ। So it's not just a ਹੋਕਸ ਪੋਕਸ, ਦੋ ਬੰਦੇ ਇਕੱਠੇ ਹੋ ਕੇ, ਇਸ ਚੈਰਿਟੀ ਰਜਿਸਟਰਡ। ਅਕਾਊਂਟ ਵੀ ਸਾਰੇ ਉਹਨਾਂ ਨੂੰ ਜਾਣਦੇ ਆ, ਉਹ ਵੈਰੀਫਾਈ ਕਰਦੇ, ਸਾਰਾ ਕੁਝ ਹੁੰਦਾ ਆ। ਕਿੰਨੇ ਲੋਕ ਜੁੜੇ ਹੋਏ ਨੇ ਜਿੱਦਾਂ ਸੇਵਾਦਾਰ? ਇੱਦਾਂ ਜੇ ਆਪਾਂ ਦੇਖੀਏ ਨਾ, ਇੱਦਾਂ ਕੋਈ ਇੱਦਾਂ ਰਜਿਸਟਰੀ ਨਹੀਂ ਹੁੰਦੀ ਜਿੱਦਾਂ ਹੁਣ ਹਰੇਕ ਟਾਊਨ ਦੇ ਵਿੱਚ, ਜਿੱਦਾਂ ਇੰਗਲੈਂਡ ਦੇ ਵਿੱਚ ਮੇਰਾ ਖਿਆਲ ਆ ਕਿ 3-3, 4-4, 5-5 ਸੇਵਾਦਾਰ। ਆਪਾਂ ਨੂੰ ਇੱਦਾਂ ਨਹੀਂ ਕਦੀ ਵੀ ਇੰਗਲੈਂਡ ਦੇ 'ਚ ਪਿਆ ਕਿ ਆਪਾਂ ਕਿਸੇ ਵੀ ਏਰੀਏ ਵਿੱਚ ਗਏ ਹਾਂ ਅਤੇ ਸਾਡਾ ਰਾਤ ਨੂੰ ਕੰਮ ਓਵਰ ਹੋ ਗਿਆ, ਵੀ ਸਾਨੂੰ ਹੋਟਲ ਕਰਨਾ ਪਿਆ। ਨੈਵਰ। ਅਸੀਂ ਕਿਉਂਕਿ ਕੋਈ ਨਾ ਕੋਈ ਨਾਲ ਸਾਥ ਦੇਣ ਨੂੰ ਹੈਗਾ, ਕਿਸੇ ਦੇ ਘਰ ਆਪਾਂ ਰਹਿ ਸਕਦੇ ਹਾਂ, ਪ੍ਰਸ਼ਾਦਾ ਪਾਣੀ ਛਕ ਸਕਦੇ ਹਾਂ, ਇੱਦਾਂ। ਸੋ
ਇਟਸ ਅ ਨੀਡ ਟੂ ਨੋ ਕਿ ਜਦੋਂ ਕਿਤੇ ਉਸ ਏਰੀਆ ਵਿੱਚ ਕੰਮ ਪਵੇ ਆਪਾਂ ਕਹਿ ਦਿੰਦੇ ਚੁੱਕ ਕੇ ਫੋਨ ਕਰੋ ਭਾਈ ਸਾਹਿਬ ਉਹ ਜਾ ਕੇ ਚੈੱਕ ਆਊਟ ਕਰੋ, ਸਾਡੇ ਕੋਲ 2 ਦਿਨ, ਅਸੀਂ 2 ਦਿਨ ਤੱਕ ਆ ਨਹੀਂ ਸਕਦੇ, ਤੁਸੀਂ ਜਾ ਕੇ ਸੋ ਸਹਾਰਾ ਬਣੋ ਫੈਮਿਲੀ ਲਈ। ਇੱਦਾਂ ਜੇ ਆਪਾਂ ਕਰੀਏ ਤਾਂ ਬਹੁਤ ਜ਼ਿਆਦਾ ਆ। ਪ੍ਰੋਫੈਸ਼ਨਲ ਬੰਦੇ ਵੀ ਹੈਗੇ ਆ, ਕਾਉਂਸਲਰ ਹੈਗੇ ਆ, ਟਰੋਮਾ ਕਾਉਂਸਲਰ ਹੈਗੇ ਆ, ਸਾਈਕੇ ਸਪੈਸ਼ਲਿਸਟ ਹੈਗੇ ਆ, NDP ਨੀਅਰ ਡੈਥ NLP ਨਿਊਰੋ ਲਿੰਗੁਇਸਟ ਪ੍ਰੋਗਰਾਮ ਵੀ ਹੈਗੇ ਆ। I mean these are neuro linguist program is a beautiful therapy. Neuro means brain, linguist language programming. So how to program somebody's mind from negative things. And NLP. So we have the top sort of people. ਜਿਹੜੀ ਸਾਡੇ ਨਾਲ ਕੰਮ ਕਰਦੀ neuro linguist, she's actually a master at that. She actually teaches that as well. Wow. So we have specialists in all forms. ਹੁਣ ਇੱਥੇ ਜਿੱਦਾਂ ਆਪਾਂ ਵੈਸਟ ਇੱਥੇ ਬਾਹਰਲੇ ਮੁਲਕਾਂ ਵਿੱਚ we have a good ਸੇਵਾਦਾਰ batch in California. We have a good batch in the east ਆਪਣੇ ਇੱਧਰ। ਇੱਥੇ ਵੀ ਆਪਣੇ 4-5 ਬੰਦੇ ਇੱਥੇ ਆਪਣੀ ਕਹਿ ਲਓ ਬਰੈਂਪਟਨ ਦੇ ਵਿੱਚ ਆ, ਉੱਧਰ ਆਪਣੇ ਵੈਨਕੂਵਰ ਸਾਈਡ 'ਤੇ ਵੀ ਹੈਗੇ ਆ। ਬਟ ਇਹ ਜਿਹੜਾ ਡਾਇਨਾਮਿਕਸ ਹੈ ਨਾ ਜਿਹੜਾ ਕੈਨੇਡਾ ਦਾ, ਇਹ ਬਹੁਤ ਔਖਾ ਆ। ਹੁਣ ਉੱਥੇ UK ਹੈਗਾ ਆ, ਉਹ 2-2.5 ਘੰਟੇ ਗੱਡੀ 'ਚ ਬੈਠੋ ਜਿੱਥੇ ਮਰਜ਼ੀ ਪਹੁੰਚ ਜਾਓ UK ਦੇ ਵਿੱਚ। ਇੱਥੇ ਜੇ ਹੁਣ ਤੁਹਾਨੂੰ ਫੋਨ ਆ ਗਿਆ, ਇੱਕ ਵਾਰੀ ਮੈਂ ਮਾਰਟਨ ਗੁਰਦੁਆਰੇ ਗੱਲਾਂ ਕਰਦਾ ਸੀ, ਲੈਕਚਰ ਸੀ, ਅਤੇ ਮੈਂ ਮਾਰਟਨ ਗੁਰਦੁਆਰਾ, ਤੁਸੀਂ ਵੀ ਗਏ ਹੋਣਗੇ ਮਾਰਟਨ? ਹਾਂਜੀ। ਮਾਰਟਨ ਗੁਰਦੁਆਰਾ ਦੀ ਸਟੇਜ ਤੋਂ ਤਾਂ ਦਫ਼ਤਰ ਕਿੰਨੀ ਕੁ ਦੂਰ ਆ, ਉਹ ਲਾਈਵ ਪ੍ਰੋਗਰਾਮ ਜਾਂਦਾ ਹੈ ਨਾ ਮਾਰਟਨ ਤੋਂ। ਅਸੀਂ ਸਟੇਜ ਤੋਂ ਉਤਰੇ ਹਾਂ, ਦਫ਼ਤਰ ਦੇ 'ਚ ਗਏ ਹਾਂ, ਤਾਂ ਦਫ਼ਤਰ ਦੇ 'ਚ 10 ਫੋਨ ਆ ਚੁੱਕੇ ਸੀ। ਅੱਛਾ। ਹੁਣ ਕੋਈ ਕੈਲਗਰੀ ਤੋਂ, ਕੋਈ ਐਡਮੰਟਨ ਤੋਂ, ਕੋਈ ਹੁਣ ਕਿਵੇਂ ਤੁਸੀਂ ਇਹ ਕਵਰ ਕਰੋਗੇ? ਦੈਟ ਇਜ਼ ਦ ਬਿਗੇਸਟ logistical problem. ਹੈ ਹੀ ਇੰਨਾ ਵੱਡਾ। It's the sheer size of the country, ਹੈ ਨਾ। ਫਿਰ ਜਹਾਜ਼ ਫੜ ਕੇ ਜਾਓਗੇ, ਰਿਹਾਇਸ਼ ਕਿਤੇ, it's actually very complicated stuff. I mean, I do it in Europe. We go out to Europe. I always say ਕਿ ਜਿੰਨੇ ਵੀ ਮੁਲਕ ਦਾਸ ਗਿਆ ਆ, ਸਿਰਫ 2 ਮੁਲਕ ਜਿਹੜੇ ਅਸੀਂ ਆਪ ਹੌਲੀਡੇ ਲਈ ਚੁਣੇ ਆ, ਉਹ ਮੌਰੀਸ਼ੀਅਸ ਤੇ ਗ੍ਰੀਸ। ਬਾਕੀ ਜਿੱਥੇ ਵੀ ਗਏ ਕੇਸ ਰਾਹੀਂ ਗਏ ਆ, ਤੇ ਕੋਈ ਕੰਟੀਨੈਂਟ ਦੁਨੀਆ ਦਾ ਛੱਡਿਆ ਨਹੀਂ ਗਾ। ਸੋ ਇਟਸ the problem is everywhere. ਜਦੋਂ ਬੱਚੇ ਨੂੰ ਕੌਨਫੀਡੈਂਸ, ਹੁਣ ਦੇਖੋ ਕੈਨੇਡਾ ਕਿੱਥੇ ਆ, ਵੈਨਕੂਵਰ ਕਿੱਥੇ ਆ, ਵੈਨਕੂਵਰ ਦੇ 'ਚ ਰੇਪ ਸੈਂਟਰ ਵੀ ਹੈਗੇ ਆ, ਹੋਰ ਵੀ ਆਰਗੇਨਾਈਜੇਸ਼ਨਾਂ ਹੈਗੀਆਂ, ਪਰ ਉਹ ਬੱਚੀ ਨੇ ਸਾਨੂੰ ਫੋਨ ਕੀਤਾ, ਅਪਰੋਚ ਕੀਤਾ। ਹਾਂਜੀ। ਐਂਡ ਵੀ ਆਰ 10 hours behind time, 8 hours behind time. She said ਮੈਂ ਦੱਸਿਆ ਵੀ ਆ, ਮੈਂ ਕਿਹਾ ਹੋਰ ਨਾਲ ਗੱਲ ਕਰ ਲਾ ਉੱਥੇ। I gave a couple of organizations, no, I had to book a ticket and fly out there. So ਸੇਵਾਦਾਰ ਆਪਣੇ ਬਹੁਤ ਹੈ, ਪਰ ਸੋਸ਼ਲ ਮੀਡੀਆ 'ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ। UK ਵਾਈਡ 'ਤੇ ਸਾਡਾ 24 ਘੰਟੇ ਦਾ ਨੰਬਰ ਹੈਗਾ, ਹੌਟਲਾਈਨ ਹੈ। ਅੱਛਾ, ਓਕੇ, ਟੋਲ ਫ੍ਰੀ ਨੰਬਰ ਹੈ। ਉਹ ਇੰਟਰਨੈਸ਼ਨਲੀ ਵੀ ਚੱਲਦਾ ਕਿ ਨਹੀਂ? ਉਹ ਮੇਰਾ ਖਿਆਲ ਇੰਟਰਨੈਸ਼ਨਲੀ ਨਹੀਂ ਚੱਲਦਾ ਉਹ, ਬਟ ਇੱਦਾਂ ਆ ਕਿ ਜੇ ਤੁਸੀਂ, ਮੈਨੂੰ ਇਹ ਵੀ ਨਹੀਂ ਪਤਾ ਕਿ ਉਹਦੇ WhatsApp ਦਾ, ਬਟ ਮੈਜੋਰਿਟੀ ਜਿਹੜੇ ਬਾਹਰਲੇ ਆਪਾਂ ਨੂੰ ਜਿੱਦਾਂ ਕੈਨੇਡਾ ਹੋਈ, ਅਤੇ ਉਹ ਸਾਡੀ ਵੈਬਸਾਈਟ ਜਿਹੜੀ ਆ Sikh Awareness Society, ਉੱਤੇ 100,000 ਫਾਲੋਅਰ ਹੈਗੇ ਆ। ਉੱਤੇ ਤੁਸੀਂ ਮੈਸੇਜ ਪਾ ਦਿਓ, we will pick the message up and within 2 hours we will give you a call back. Yeah, so we always say leave a number and we'll give you a call back. ਅਤੇ ਇੰਸਟਾ 'ਤੇ ਵੀ ਆ, ਅਤੇ ਸਾਰੇ ਸੋਸ਼ਲ ਜਿੱਥੇ ਵੀ ਆਪਾਂ ਨੂੰ ਸੰਗਤ ਕੰਟੈਕਟ ਕਰ ਸਕਦੀ ਹੈ ਨਾ। ਅ ਲੋਟ ਆਫ, ਜਿੱਦਾਂ ਹੁਣ ਇੱਕ ਕੇਸ ਹੋਇਆ ਸੀ ਪਿਛਲੇ ਸਾਲ, ਅਤੇ ਆਪਾਂ ਇੱਕ ਪ੍ਰੋਗਰਾਮ ਬ੍ਰੈਂਟਫੋਰਡ ਗੁਰਦੁਆਰੇ ਕਰਕੇ ਆਏ ਸੀ 3 ਸਾਲ ਪਹਿਲਾਂ, ਅਤੇ ਉਹ ਲੜਕਾ ਸੰਗਤ ਦੇ 'ਚ ਬੈਠਾ ਸੀ। ਜਦੋਂ ਉਹਨਾਂ ਦੇ ਘਰ ਦੇ 'ਚ ਇੱਦਾਂ ਪ੍ਰੋਬਲਮ ਪਈ ਤਾਂ ਉਹਨਾਂ ਨੇ ਸਾਨੂੰ ਫੋਨ ਕਰ ਲਿਆ, ਅਤੇ ਫੋਨ ਕਰਕੇ, ਫੋਨ ਨਹੀਂ ਕੀਤਾ, ਪਹਿਲਾਂ ਮੈਸੇਜ ਕੀਤਾ ਫੇਸਬੁੱਕ 'ਤੇ, ਫਿਰ ਆਪਾਂ ਫੋਨ ਐਕਸਚੇਂਜ ਕੀਤਾ, ਫਿਰ ਆਪਾਂ ਫੋਨ 'ਤੇ ਉਹਨਾਂ ਦੀ ਪ੍ਰੋਬਲਮ ਜਿਹੜੀ ਸੀ ਸੋਰਟ ਆਊਟ ਹੋ ਗਈ ਸੀ। ਅੱਛਾ, ਕਿੱਦਾਂ ਦੇ ਲਾਜ਼ ਅਵੇਲੇਬਲ ਨੇ? ਲਾਜ਼ ਵੀ ਡਿਫਰੈਂਟ ਨੇ ਇੰਗਲੈਂਡ ਦੇ ਅਤੇ ਕੈਨੇਡਾ ਵਰਗੇ ਦੇਸ਼ਾਂ ਦੇ, ਜਿਹੜੇ ਬਚਾਉਂਦੇ ਨੇ ਬੱਚਿਆਂ ਨੂੰ? I tell you something, the law in Canada is very lackadaisy approach. It's for the predator and not for the victim. This is what I feel. Same for America? American laws are hard. Okay. You don't want to get in trouble with the American laws. Okay, well, yeah. Okay. And England's laws are probably better than the Canadian laws.
So America is doing far better than America Canada is doing and- far better. Laws are strict, Okay. but ਉਹਨਾਂ ਦੀ sentencing ਵੀ strict ਆ. And the scary thought, if you've been sent to prison in America, it's not a good place. Here the country is liberal. ਸਾਡੇ ਤੋਂ ਉੱਥੇ ਹੱਸਦੇ ਹੁੰਦੇ ਆ ਵੀ ਜੇ 2 ਸਾਲ ਅੰਦਰ ਵੀ ਚਲ ਗਏ ਤੇ ਇਦਾਂ ਗਿਆ ਵੀ ਨਾਨਕੀ ਗਏ ਆ. ਇੰਨਾ ਲੈਕਸੇਡੇਜ਼ੀ ਅਪਰੋਚ ਹੈ. ਹਿਊਮਨ ਰਾਈਟਸ ਉਹਨਾਂ ਨੂੰ ਦਿੱਤੇ ਜਾਂਦੇ, ਟੈਲੀਵਿਜ਼ਨ ਉਹਨਾਂ ਦੇ ਕਮਰੇ ਵਿੱਚ ਹੁੰਦੇ ਆ ਕਈ ਕੁਝ. ਹੁਣ ਇੱਕ ਬੱਚੀ ਨੂੰ ਅਸੀਂ ਉਹ ਭਾਈ ਨੂੰ 8 ਸਾਲ ਦੀ ਸਜ਼ਾ ਕਰਵਾਈ ਆ. ਉਹ ਅੰਦਰ ਗਿਆ, 2 ਘੰਟੇ ਅੰਦਰ ਗਿਆ, ਉਹਦੀ ਪਹਿਲੋਂ ਅਪੀਲ ਰੈਡੀ ਸੀ, ਵਾਪਸ ਨਿਕਲਿਆ ਆ. ਸਾਲ ਪੂਰਾ ਕੇਸ ਲੱਗਾ ਬਣਾਉਣ ਨੂੰ, ਨਿਕਲਿਆ. ਹੁਣ ਅਗਲੇ ਸਾਲ ਨੂੰ ਫੇਰ ਕੇਸ ਕਰਾਂਗੇ. ਇਟਸ ਸੱਚ ਗੇਅਰਡ ਅਪ ਟੂ ਕਿ ਪ੍ਰੈਡੇਟਰ ਦਾ ਉਹਨੂੰ ਹੱਕ ਦਿੱਤਾ ਜਾਵੇ ਟੂ ਕਲੀਅਰ ਹਿਜ਼ ਨੇਮ, ਹੈ ਨਾ. ਸੋ the laws in this country I'm not very happy with. ਹੋਰ ਇੱਦਾਂ ਲੱਗਦਾ ਕਿ ਜਿੱਦਾਂ ਹੁਣ ਤਾਂ ਲਿਬਰਲ ਸਰਕਾਰ ਕਾਫੀ ਟਾਈਮ ਤੋਂ ਰਹੀ ਵੀ ਹੈ ਕੈਨੇਡਾ 'ਚ, ਹਾਂਜੀ, ਇਹਦੇ ਕਰਕੇ ਕਈ ਲੋਕਾਂ ਨੂੰ ਲੱਗਦਾ ਕਿ ਚੀਜ਼ਾਂ ਵਧੀਆ ਨਹੀਂ ਵੀ ਗਈਆਂ, ਕੁਝ ਚੀਜ਼ਾਂ ਸ਼ਾਇਦ ਗਈ ਵੀ ਹੋ ਗਈਆਂ. ਪਰ ਜੇ ਆਪਾਂ ਲਾਜ਼ ਦੀ ਗੱਲ ਕਰੀਏ, ਜਿਹੜਾ LGBTQ ਪੁਸ਼ ਕੀਤਾ ਜਾ ਰਿਹਾ ਬੱਚਿਆਂ 'ਤੇ, ਇੱਦਾਂ ਦੀ ਚੀਜ਼ਾਂ ਜਦੋਂ ਲਿਬਰਲ ਸਰਕਾਰ ਆਉਂਦੀ ਹੈ, ਤੁਹਾਨੂੰ ਲੱਗਦਾ ਕਿ ਜਦੋਂ ਪਹਿਲਾਂ ਕੰਜ਼ਰਵੇਟਿਵ ਸਰਕਾਰ ਸੀਗੀ ਉਹਦੇ ਨਾਲ ਕੋਈ ਫਰਕ ਪੈਂਦਾ ਸੀਗਾ ਕਿ ਕੋਈ ਫਰਕ ਪੈਂਦਾ ਹੀ ਨਹੀਂ ਹੈ, ਇਹ ਇਨਗ੍ਰਾਈਂਡ ਹੈ? ਚਾਹੀਦਾ ਇੱਦਾਂ ਜਦੋਂ ਹੈ ਨਾ ਕੋਈ ਵੀ ਕੰਪਨੀ, ਜਦੋਂ ਕੋਈ ਵੀ ਕਹਿ ਲਓ ਕਿ ਪਾਰਟੀ ਪੂਰਤੀ ਜ਼ਿਆਦਾ ਟਾਈਮ ਹੋ ਜਾਵੇ, ਹੈ ਨਾ, ਜਦੋਂ ਕਹਿ ਲਓ ਕਿ ਇੱਕ ਤਾਂ ਪਾਵਰ ਹੁੰਦੀ ਹੈ, ਇੱਕ ਐਬਸੋਲੂਟ ਪਾਵਰ ਹੋ ਜਾਂਦੀ ਹੈ, ਉਦੋਂ ਕੰਮ ਰੋਂਗ ਹੋਣ ਲੱਗਦੇ ਆ. ਸੋ ਆਈ ਡੂ ਬਿਲੀਵ ਦੈਟ 4-5 ਸਾਲ ਤਾਈਂ ਦੂਜੀ ਆਉਣੀ ਚਾਹੀਦੀ ਆ, ਸਾਰੇ ਹੋਸ਼ 'ਚ ਰਹਿਣ, ਇੱਕ ਨਵਾਂ ਫਰੈਸ਼ ਆਉਣਾ ਚਾਹੀਦਾ ਆਈਡੀਆ ਇਨਟੂ ਦ ਕੰਟਰੀ. ਆਈ ਬਿਲੀਵ ਦੈਟ ਇਨ ਦ UK. ਆਈ ਬਿਲੀਵ ਕਿਉਂਕਿ ਜਦੋਂ ਇੱਕ ਆਰਗੇਨਾਈਜੇਸ਼ਨ ਹੀ 10-12 ਸਾਲ ਚੱਲੀ ਜਾਵੇ, ਉਹਦਾ ਨੁਕਸਾਨ ਬਹੁਤ ਹੋ ਸਕਦਾ ਤੇ ਦੇयर इज नो ਚੈਕਸ ਐਂਡ ਬੈਲੈਂਸਿਸ ਦੇਨ, ਹੈ ਨਾ. So I'm not a politician myself, but I do believe that because West ਦੇ ਵਿੱਚ liberal government ਬਹੁਤ ਹੋ ਗਈਆਂ ਸੀ, I do see now a rise of the far right, and the far right are very dangerous people. And that's another subject on its own, Yes. And it's because the downfall of our liberal policies that people are getting tired and they want to change. And then when you bring that change in, you could have some serious idiots on the other side as well, Absolutely. Yeah, that's a good point. Yeah. Okay, thank you ਭਾਈ ਸਾਹਿਬ ਜੀ, ਤੁਸੀਂ ਇੰਨਾ ਜ਼ਿਆਦਾ ਸਮਾਂ ਦਿੱਤਾ ਸਾਨੂੰ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ. ਸਾਡੀ ਖੁਸ਼ਨਸੀਬੀ ਹੈ ਕਿ ਤੁਸੀਂ ਕੈਨੇਡਾ ਆਏ, ਔਰ ਇਸ ਵਾਰੀ ਸਾਨੂੰ ਵੀ ਮੌਕਾ ਮਿਲਿਆ ਤੁਹਾਡੇ ਨਾਲ ਮਿਲਣ ਦਾ. ਮੈਂ ਪਹਿਲੀ ਵਾਰੀ ਤੁਹਾਨੂੰ ਮਿਲਿਆ, ਬਟ ਆਈ ਕੁਡ ਸੇ ਆਈ ਰੀਅਲੀ ਅਪਰੀਸ਼ੀਏਟ ਦਿਸ ਮੀਟਿੰਗ. ਥੈਂਕ ਯੂ. ਐਂਡ ਆਈ ਹੋਪ ਕਿ ਅਸੀਂ ਹੋਰ ਕਈ ਵਾਰੀ ਮਿਲਾਂਗੇ, ਹੋਰ ਕਈ ਇਸ਼ੂਜ਼ ਦੇ ਉੱਤੇ ਗੱਲ ਕਰਾਂਗੇ. ਸ਼ੋਰ. ਤੇ ਬਹੁਤ ਬਹੁਤ ਧੰਨਵਾਦ ਹੈ ਜੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਪੋਡਕਾਸਟ ਪਸੰਦ ਆਇਆ ਹੋਵੇਗਾ. ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ. ਮਿਲਦੇ ਆ ਅਗਲੇ ਪੋਡਕਾਸਟ ਵਿੱਚ. ਸਤਿ ਸ਼੍ਰੀ ਅਕਾਲ ਜੀ.